दुनिया भर के वख वख माध्यमों के जरिए सानू इस वेले देख रहे जस पंजाबी दे सारे दर्शकों का मैं सुरेंद्र सिंह साढ़े खास प्रोग्राम अज का मुद्दा दे विच स्वागत करदा सारयां नू सत श्री अकाल। अमरीका के दोवें जिहड़े पछमी साहल ते पूर्वी साहल ने समा वख वख है ते बहुत सारे दर्शक इस वेले पूर्वी साहलां ते ने जिहड़े ओ रात का खाना खा के अपने अपने टीवी के अगे बैठे ने ते पछमी साहलां ते शाम का समय ते लंगर छक रहे ने खाना खा रहे ने साढ़े जिहड़े दर्शक ने सो नाल ओ गल्लां करनगे ते नाल नाल साडा अज दा जिहड़ा मुद्दा उहदे ते विचार वटांदरा करनगे। गल्लबात करदे हां असीं शुरू अज दी। अज दा जिहड़ा मुद्दा है ओह है सेवा दे रंग लोड़वंदां नूं लंगर दे भंडार। वैसे तां जदों जदों लंगर दी गल चलदी है तां बहुत सारे जिहड़े साडे सूझवान समझण वाले पतवंते सज्जण ने ओह कहिंदे ने कि किताबां दा लंगर ज्ञान दा लंगर होणा चाहीदा, दवाइयां दा लंगर होना चाहिए, जा जिहड़े लोड़वंद तन ढकण लई जिन्हां कोल कपड़ा नहीं वह कपड़ियां दा लंगर होना चाहिए। इस तरह दीआं गल्लां वी उभर के सामने आउंदीआं ने। पर गुरु दे जिहड़े गुरु नानक पातशाह दे जिहड़े इनवैसट किते हुए निवेश किते हुए 20 रुपईए ने वह उदों सानूं सुरखरू होए जापदे ने जदों किते इनसानां दी बणाई हुई बिपता जां कुदरत दी बणाई हुई बिपता, जिहड़ी कुदरत दा जिहड़ा करोपी है कहर असीं कहिंदे आ किसी भी तरीके नाल। वैसे तो कुदरत कहरवान नहीं हुंदी कदे मनुख ते जीवां ते पशु पंछियां ते, इह मनुख दा ही किते ना किते छेड़छाड़ किता होया जिहड़ा वरतारा हुंदा अखीर दे विच साबत उहो ही हुंदा। पर जदों किते अजिहियां बिपतावां आउंदियां ने पैंदियां ने तां फिर सानूं जिहड़ी लंगर दी अहमियत आ, प्रशादियां दी अहमियत आ, रोटी भोजन दी अहमियत आ, उह साडे सामने आण खड़ी हुंदी आ, सानूं दसदी आ फिर उह अहमियत कि हाँ ये गुरु पातशाह ने जिहड़ा साडे नाल एक वादा किया सी पूंजी निवेश का 20 रुपए का लंगर छकाया सी साधुआं नूं, वो अज उहना उहदा व्याज पै पै के वह किन्ना वड्डा हो चुका है। तो अज असी लंगर की गल करांगे तो जदों असी दरबार साहब असी पहुँचते हैं दरबार साहब अमृतसर साहब तो उत्थे नाल ही सब तो पहला साडे मन दे विच साडे ज़हन दे विच आउंदा जिहड़ी चीज़ सब तो पहला आउंदी है वह आउंदी है कि लंगर छकीए। तो वह गुरु रामदास की धरती वरसाई हुई धरती गुरु रामदास लंगर की जिहड़ी इमारत है उत्थे जदों दूरों लंगर दीआं सुगंधियां आउंदीआं ने महकां आउंदीआं ने तां जिथे तन मन दे विच वह एक रीझ पैदा हुंदी है कि दाल दे नाल प्रशादा छकीए हुण जाके तां उत्थे ही मन दे विच 100-100 वार शुकराना करन नूं मन उमड़दा है कि साहिब पातशाह गुरु रामदास जी महाराज धन्नो तुसीं जिथे एक दूरों आए हुए श्रद्धालु नूं भी एक उन्हां गलियां सड़कां दे उत्ते काम करदे एक कामे नूं भी ते उत्थे नेड़े तेड़े एक भीख मंगदे भिखारी नूं भी उन्हां ने उस दे मूँह दे विच भी वह लंगर की बुरकी दित्ती है साडा मन आशाश कर उठदा। एक इहो जिही एक सोसाइटी है कुछ सिखां ने रल मिल के उपराला किया हुशियारपुर के गुरु रामदास लंगर सेवा सोसाइटी बनाई है ते वो पिछले दिनों दे विच जिवें कि करोना दा असी कहर कहने हैं वैसे तो उन्हों इस समा जिहड़ा चल रहा इन्हां दिनों दे विच बहुत सारे लोगों नूं लंगर की जरूरत पई हस्पतालां दे विच मरीजां नूं डॉक्टरां नूं नर्सां नूं कामियां नूं किरतियां नूं ड्राइवरां नूं ते होर अजिहे लोगों नूं इत्थों तक कि पुलिस मुलाजम जिहड़े ड्यूटियां कर रहे हैं उन्हां नूं भी जरूरत पई ते वो काम किया। महाराज गुरु रामदास दास पातशाह जिहड़े है ने उन्हां दे सिखां ने यह उपराला किया ते वो सिख अज साडे नाल मौजूद ने असी उन्हां दे नाल गल करांगे। पर उस तो पहलां भाई पिंदरपाल सिंह होरां ने उन्हां सिखां नाल मिल के गुरु रामदास लंगर सेवा सोसाइटी बारे एक संदेश दिता पहला असी वो संदेश सुनते हैं देखते हैं भाई पिंदरपाल सिंह होरी जिहड़े कथावाचक ने मशहूर वो की कहते हैं। धन धन रामदास गुरु धन धन रामदास गुरु वाहिगुरु जी का खालसा वाहिगुरु जी की फतेह। अज सतगुरु गुरु रामदास महाराज जी दे पवित्र नाम ते
सिविल हस्पताल विच मरीजां वास्ते लंगर तैयार करके भेजन की सेवा की आरंभता हुई है और यह सेवा सब तो पहला तो अकाल पुरख वाहगुरु का शुक्र जिन्हें मनुखा देही बख्शी, सतगुरु गुरु नानक साहब का शुकराना, गुरु रामदास जी ने तरस किया, समूह संगत नू और खास करके सन्मान योग भाई साहब भाई मनजीत सिंह जी जिन्होंने काफ़ी लंबे समय तो गुरु रामदास जी के पुरब नू हर साल दर्शन दीदार करने वास्ते आते सन। इन्हां दे मन दा फुरना सी भी आपां इहो जिहा स्थान बनाईए गुरु संगत की कृपा नाल जिथे लंगर की सेवा निरंतर चले। फिर सलाह मशवरा करके संगत विच यह फैसला लिया गया कि किचन तैयार की जाए तो सिविल हस्पताल में जिहड़े मरीज ने उन्हां तक लंगर की सेवा की जाए। एक दिन विच तीन वारी यह लंगर की सेवा नाश्ता लंच और डिनर की इसकी आरंभता की गई है। अजे कुछ हस्पताल चुने ने सतगुरु गुरु रामदास बख्शिश करे कि यह सेवा नू होर अगे वधावे। ये सेवा की आरंभता का पहला पड़ाक है। उस तो अगे मालक मेहर करे जिमें दवाइया की सेवा ज होस्पिटल की सेवा जिमें मालक नू पाएगा वो संगत की सेवा विच ये सारे गुरसिख हाजिर रहेंगे। और आप समूह संगत का बहुत बहुत धन्यवाद जिन्हां ने बहुत संयोग दिता। अमेरिका तो सिंह आए ने, दिल्ली तो, सारिया थावां तो सन्मानयोग भाई साहब भाई हरजिंदर सिंह जी, भाई साहब भाई मनिंदर सिंह जी, भाई जोगिंदर सिंह जी रियाड़, होर सिंह साहब भी आए, जिन्हें भी सिंह आए, आप समूह संगत नूं बेनती है कि आप जी इस विच सहयोग भी करो। इस विच हत्थी सेवा करन वास्ते सिखां दी भी जरूरत है, वह भी जिवें जिवें किसी नूं वक्त मिले उस सेवा भी जरूर हाजिर होण। यह है इस स्थान का मुख मकसद। वाहिगुरु जी का खालसा वाहिगुरु जी की फतह। भाई भिंदरपाल सिंह होरां नूं असीं देख रहे सी ते नाल भाई साहब भाई हरजिंदर सिंह जी श्रीनगर वाले जिन्हां नूं राग दी रागां दे विच गुरबाणी गायन करन करके जाने जाता ते ओह भी सन ते होर बहुत सारी संगत ते बहुत सारे जिहड़े गुरमुख सिख सन उन्हां दे नाल मौजूद सन इस लंगर की सेवा दे विच। ते अज भी साढ़े नाल भाई हरजिंदर सिंह जी श्रीनगर वाले ते ओह गुरमुख साढ़े नाल जुड़े हुए ने। उन्हां दे नाल ने डॉक्टर जतेंद्र सिंह प्रुथी, वो ये दोवें जिहड़े पतवंते ने महान जिहड़ियां रूहां ने साढ़े नाल जुड़ियां हुई ने ते मैं इन्हां दा स्वागत करदा। भाई साहब भाई हरजिंदर सिंह जी, डॉक्टर जतेंद्र सिंह जी, वाहिगुरू जी का खालसा वाहिगुरू जी की फतह जी। वाहिगुरू जी की फतह जी। गुरु रामदास जी का वैसे ही मतलब साडा मन धन धन कर उठता जदों असीं दरबार साहब अपना कदम रखते हैं अंदर। ते तुसीं तां गुरबाणी दा कीर्तन लम्मा समा किता हुण भी करदे हो। जदों शब्दां दा भुख है भगत ना कीजै यह माला अपनी लीजै, भी भुख्या भगती नहीं हुंदी हैगी। तां ही अंदर दाखल हुंदे ही पहला लंगर दा स्थान है कि पहला लंगर छको ते फिर अगे मत्था टेको। ते इह मन दे विच तुहाडा किवें ख्याल आया कि लंगर दी सेवा दे नाल मैं भी जुड़ा, मैनू भी लंगर दी सेवा करनी चाहीदी है? वीर सुंदर सिंह जी, मैं थोड़ा जिहा इहदे पिछोकड़ विच जावांगा। हाँ जी। दरअसल इस सेवा दे जिहड़े मुखी है वो है भाई मनजीत सिंह जी, जो एल ए रहिंदे है। हाँ जी। उन्होंने 2001 दे विच ना एक यात्रा शुरू की जी। वो यात्रा सी इत्थों दिल्ली तक जांदे सीगे भाई है जी। दिल्ली तो गुरु रामदास जी के गुरपुर से वो करीबन 12 दिन का पैदल सफर करके जाते। ओहो। तो लगातार उन्होंने 12 साल सेवा की इस तरह चल के। हाँ जी। तो उन्होंने तजर्बे दे विच बहुत कुछ रस्ते विच सफर रात नूं करदे सी जी। ਤੇ ਰਸਤੇ ਦੇ ਵਿੱਚ ਉਹਨਾਂ ਨੂੰ ਬਹੁਤ ਸਾਰੇ ਐਸੇ ਲੋਕ ਮਿਲਣੇ ਜਿਹੜੇ ਸੜਕਾਂ ਤੇ ਸੁੱਤੇ, ਤੁਸੀਂ ਵੀ ਦੇਖਿਆ ਹੋਵੇਗਾ ਇੰਡੀਆ ਦੇ ਵਿੱਚ
ਸੈਂਟਰ ਡਿਵਾਈਡਰ ਉੱਥੇ ਵੀ ਸੁੱਤੇ ਹੁੰਦੇ, ਸਾਈਡਾਂ 'ਤੇ ਵੀ ਸੁੱਤੇ ਹੁੰਦੇ, ਅਤੇ ਮਨਜੀਤ ਸਿੰਘ ਹੋਰਾਂ ਨੇ ਰਾਤ ਜਦੋਂ ਕਿਸੇ ਢਾਬੇ 'ਤੇ ਚਾਹ ਪੀਣੀ ਜਾਂ ਰੋਟੀ ਖਾਣੀ, ਹਾਂਜੀ, ਉੱਥੇ ਬਹੁਤ ਸਾਰੇ ਲੋਕ ਐਸੇ ਸੀਗੇ ਜਿਹੜੇ ਭੁੱਖੇ ਵਿਚਾਰੇ ਢਾਬਿਆਂ 'ਤੇ ਤਰਲੇ ਮਾਰਦੇ ਜੀ। ਤੋ ਇਹਨਾਂ ਨੇ ਉਹਨਾਂ ਨੂੰ ਪੁੱਛਣਾ, ਰਾਤ ਨੂੰ ਉਠਾ ਕੇ ਵੀ ਪੁੱਛਣਾ ਵੀ ਤੁਸੀਂ ਰੋਟੀ ਖਾਧੀ, ਉਹਨਾਂ ਨੇ ਕਹਿਣਾ ਨਹੀਂ ਖਾਧੀ, ਇਹਨਾਂ ਨੂੰ ਉਠਾ ਕੇ ਉਹਨਾਂ ਨੂੰ ਰੋਟੀ ਖਵਾਉਣੀ। ਤੋ ਇਹਨਾਂ ਦੇ ਮਨ ਵਿੱਚ ਇਹ ਸੀ ਵੀ ਯਾਰ ਇੰਨੇ ਲੋਕ ਰਾਤ ਨੂੰ ਭੁੱਖੇ ਸੌਂ ਜਾਂਦੇ, ਔਰ ਫਿਰ ਦਿਨ ਵੇਲੇ ਇਹ ਗੁਰਦੁਆਰਿਆਂ ਵਿੱਚ ਰਹਿੰਦੇ ਸੀਗੇ ਜੀ, ਦਿਨ ਵੇਲੇ ਸਫ਼ਰ ਨਹੀਂ ਸੀ ਕਰਦੇ। ਤੋ ਗੁਰਦੁਆਰਿਆਂ ਵਿੱਚ ਵੀ ਕੁਝ ਐਸਾ ਤਜਰਬਾ ਹੋਇਆ ਇਹਨਾਂ ਦਾ, ਜਿਹੜੇ ਲੋਕ ਜਿਹੜੇ ਸ਼ਰਧਾਲੂ ਜਿਵੇਂ ਆਪਾਂ ਸੰਗਤਾਂ ਜਾਂਦੀਆਂ ਗੁਰਦੁਆਰੇ, ਉਹਨਾਂ ਨੂੰ ਤਾਂ ਪ੍ਰਸ਼ਾਦਾ ਮਿਲਦਾ, ਅਤੇ ਜਿਹੜੇ ਵਿਚਾਰੇ ਗਰੀਬ ਉਹਨਾਂ ਨੂੰ ਦਰਵਾਜ਼ੇ ਤੋਂ ਬਾਹਰ ਹੀ ਬਚੇਗਾ ਤੇ ਦੇ ਦਿਆਂਗੇ, ਨਹੀਂ ਤੇ ਇਸ ਤਰ੍ਹਾਂ ਹੀ ਗੁਰਦੁਆਰਿਆਂ ਵਿੱਚ ਸਿਸਟਮ ਸਾਡੇ ਚੱਲਦਾ। ਬਿਲਕੁਲ, ਹੈ ਨਾ ਜੀ, ਹਾਂ, ਸਾਰਿਆਂ ਨੂੰ ਨਹੀਂ ਆਪਾਂ ਕਹਿ ਸਕਦੇ, ਕਿਤੇ ਕਿਤੇ ਐਸਾ ਹੁੰਦਾ। ਉਹ ਇਹਨਾਂ ਦਾ ਜਿਹੜਾ ਤਜਰਬਾ ਸੀਗਾ ਉਹਦੇ ਵਿੱਚੋਂ ਇਹਨਾਂ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਹੋਵੇ ਕੁਛ ਐਸਾ ਕੀਤਾ ਜਾਵੇ। ਧੰਨ ਗੁਰੂ ਰਾਮਦਾਸ, ਤੁਸੀਂ ਗੁਰੂ ਰਾਮਦਾਸ ਜੀ ਦੇ ਲੰਗਰ ਦੀ ਅੰਮ੍ਰਿਤਸਰ ਦੀ ਗੱਲ ਕੀਤੀ ਸੀਗੀ, ਤੋ ਉਸੇ ਨੂੰ ਹੀ ਭਾਈ ਸਾਹਿਬ ਹੋਰਾਂ ਨੇ ਮਨ ਵਿੱਚ ਰੱਖਿਆ ਕਿ ਗੁਰੂ ਰਾਮਦਾਸ ਜੀ ਨੇ ਖੁਦ ਨੇ ਉਸ ਭੁੱਖ ਨੂੰ ਮਾਣਿਆ ਸੀ। ਗੁਰੂ ਰਾਮਦਾਸ ਜੀ ਦਾ ਪਿਛੋਕੜ ਦੇਖੀਏ ਤੇ ਉਹਨਾਂ ਨੇ ਜ਼ਿੰਦਗੀ ਦਾ ਜਿਹੜਾ ਬਚਪਨ ਕੱਟਿਆ ਆਪਣਾ ਬਚਪਨ, ਸ਼ਾਇਦ ਇਸ ਗੱਲ ਦਾ ਸਿੱਖਾਂ ਨੂੰ ਪਤਾ ਹੋਏਗਾ, ਗੁਰੂ ਸਾਹਿਬ ਨੇ ਅੱਤ ਦੀ ਗਰੀਬੀ ਭੁਗਤੀ ਜੀ, ਔਰ ਜਿਹੜੀ ਗਰੀਬੀ ਹੁੰਦੀ ਹੈ ਇਸ ਤੋਂ ਵੱਡਾ ਸੰਤਾਪ ਹੀ ਨਹੀਂ ਦੁਨੀਆਂ 'ਤੇ ਕੋਈ। ਬਿਲਕੁਲ ਜੀ, ਔਰ ਗੁਰੂ ਸਾਹਿਬ ਨੇ ਉਸ ਭੁੱਖ ਨੂੰ ਚੰਗੀ ਤਰ੍ਹਾਂ ਮਾਣਿਆ ਸਮਝਿਆ, ਇਸੇ ਕਰਕੇ ਗੁਰੂ ਸਾਹਿਬ ਨੇ ਧੰਨ ਗੁਰੂ ਰਾਮਦਾਸ ਜੀ ਨੇ ਲੰਗਰ ਦੀ ਪ੍ਰਥਾ ਉੱਥੇ ਕਾਇਮ ਕਰ ਦਿੱਤੀ ਕਿ ਮੇਰੇ ਸ਼ਹਿਰ ਵਿੱਚ ਕੋਈ ਭੁੱਖਾ ਨਾ ਸੌਵੇ। ਤੋ ਭਾਈ ਮਨਜੀਤ ਸਿੰਘ ਉਹਨਾਂ ਦੇ ਮਨ ਦੇ ਵਿੱਚ ਇਹ ਵਿਚਾਰ ਚੱਲ ਰਹੀ ਸੀ, ਉਹਨਾਂ ਨੇ ਇਹ ਗੁਰਸਿੱਖਾਂ ਦੇ ਨਾਲ ਗੱਲਬਾਤ ਕਰਨੀ ਕਿ ਇਸ ਤਰ੍ਹਾਂ ਕਰਕੇ ਮੈਂ ਦੇਖਿਆ ਯਾਰ ਰਸਤੇ ਦੇ ਵਿੱਚ ਲੋਕ ਭੁੱਖੇ ਸੌਂਦੇ ਰਾਤ ਨੂੰ। ਭਾਈ ਸਾਹਿਬ ਜੀ ਬੜੇ ਇਮੋਸ਼ਨਲ ਹੈ, ਗੱਲ ਸੁਣਦੇ ਸੁਣਦੇ ਰੋ ਵੀ ਪੈਂਦੇ ਸੀ, ਸਾਡੇ ਨਾਲ ਵੀ ਉਹਨਾਂ ਗੱਲ ਕਰਨੀ, ਮੇਰੇ ਵੀ ਕੋਈ ਜ਼ਿੰਦਗੀ ਦੇ ਕੁਛ ਤਜਰਬੇ ਵੀ ਮੈਂ ਵੀ ਉਹਨਾਂ ਨਾਲ ਸਾਂਝੇ ਕਰਨੇ, ਭਾਈ ਸਾਹਿਬ ਹੋਰਾਂ ਨੇ, ਭਾਈ ਪਿੰਦਰਪਾਲ ਸਿੰਘ ਹੋਰਾਂ ਨੇ ਵੀ ਸਾਂਝੇ ਕਰਨੇ ਵੀ ਯਾਰ ਹੈ ਤਾਂ ਬਹੁਤ ਮਾੜੇ ਹਾਲਾਤ ਹੈ। ਅਤੇ ਇਹ ਜਿਹੜੀ ਬਕਾਇਦਾ ਹੁਸ਼ਿਆਰਪੁਰ ਸਾਹਿਬ ਹੁਸ਼ਿਆਰਪੁਰ ਲੰਗਰ ਦੀ ਜਿਹੜੀ ਇੱਥੇ ਰਸੋਈ ਤਿਆਰ ਕੀਤੀ ਹੈ, ਹਾਂਜੀ, ਇਹ ਤਾਂ ਪਿਛਲੇ ਸਾਲ ਸ਼ੁਰੂ ਹੋਈ ਹੈ, ਪਰ ਡਾਕਟਰ ਪ੍ਰੁਥੀ ਹੋਰਾਂ ਨੂੰ ਪਤਾ ਹੈਗਾ ਜੀ ਇਹ ਸੇਵਾ ਬਹੁਤ ਚਿਰ ਤੋਂ ਕਰ ਰਹੇ ਸੀਗੇ ਸਿੰਘ। ਅੱਛਾ, ਠੀਕ ਹੈ। ਹਾਂ, ਇਕੱਲਾ ਲੰਗਰ ਹੀ ਨਹੀਂ, ਲੰਗਰ ਦੇ ਨਾਲ ਹੋਰ ਲੋੜਵੰਦ ਵੀ ਜਿਹੜੇ ਗਰੀਬ ਲੋਕ ਇਹਨਾਂ ਕੋਲ ਆਉਂਦੇ ਸੀਗੇ, ਤੇ ਕੋਈ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਦੇ ਮਰੀਜ਼ ਤੁਸੀਂ ਸ਼ੁਰੂ ਉਹਨਾਂ ਦਾ ਇਲਾਜ ਕਰਾਉਂਦੇ ਸੀ। ਤੁਸੀਂ ਸ਼ੁਰੂ ਤੋਂ ਹੀ ਜੁੜੇ ਹੋਏ ਹੋ? ਮੈਂ ਸ਼ੁਰੂ ਤੋਂ ਜੁੜਿਆ ਹੋਇਆ ਜੀ। ਅੱਛਾ, ਠੀਕ ਹੈ। ਤੇ ਡਾਕਟਰ ਸਾਹਿਬ, ਡਾਕਟਰ ਜਤਿੰਦਰ ਸਿੰਘ ਜੀ, ਤੁਸੀਂ ਇਹਨਾਂ ਨੇ ਕਿਹਾ ਡਾਕਟਰ ਜਤਿੰਦਰ ਸਿੰਘ ਜੀ ਨੂੰ ਪਤਾ, ਤੇ ਉਹ ਕਿਵੇਂ ਤੁਸੀਂ ਇਹ ਸਾਰਾ ਹਿੱਲਾ ਵਸੀਲਾ ਕੀਤਾ? ਮਨ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਪਰ ਲੰਗਰ ਇੱਕ ਬਹੁਤ ਵੱਡੀ ਗੱਲ ਸਾਬਤ ਹੋ ਰਹੀ ਆ ਅੱਜ ਦੇ ਸਮੇਂ ਦੇ ਵਿੱਚ। ਚਾਹੇ ਪ੍ਰੈਜੀਡੈਂਟ ਡੋਨਲਡ ਟਰੰਪ ਹੋਣ, ਉਹਨਾਂ ਨੇ ਵੀ ਜ਼ਿਕਰ ਕੀਤਾ, ਹੁਣ ਬਕਾਇਦਾ ਵੱਖ ਵੱਖ ਮੁਲਕਾਂ ਦੀਆਂ ਜਿਹੜੀਆਂ ਖਾਸ ਮਹਿਕਮੇ ਨੇ ਜਿਵੇਂ ਪੁਲਿਸ ਡਿਪਾਰਟਮੈਂਟ ਆ ਅਮਰੀਕਾ ਦਾ, ਉਹਨਾਂ ਵੱਲੋਂ ਵੀ ਧੰਨਵਾਦ ਕੀਤਾ ਗਿਆ ਸਿੱਖਾਂ ਦਾ ਭਾਰਤ ਦੇ ਵਿੱਚ ਵੀ। ਅਤੇ ਅਸੀਂ ਦੇਖਦੇ ਹਾਂ ਇਹ ਹੁਣ ਸਾਬਤ ਹੋ ਗਈ ਹੈ ਇਹ ਗੱਲ ਕਿ ਜਿੱਥੇ ਪੈੱਨ ਕੰਮ ਕਰਦਾ, ਕਲਮ ਕੰਮ ਕਰਦੀ ਹੈ ਵਧੀਆ, ਗੁਰਬਾਣੀ ਕੰਮ ਕਰਦੀ ਹੈ, ਰੂਹਾਨੀ ਸਾਨੂੰ ਤਾਕਤ ਦਿੰਦੀ ਹੈ, ਇਹ ਸੇਵਾ ਲੰਗਰ ਦੀ ਸੇਵਾ ਵੀ ਇੱਕ ਵੱਡਾ ਕਾਰਜ ਸਾਬਤ ਹੋਇਆ। ਇਹ ਤੁਹਾਡੀਆਂ ਨਜ਼ਰਾਂ ਦੇ ਵਿੱਚ ਇਹ ਸਾਰਾ ਕੁਛ ਕਿਵੇਂ ਜੁੜਿਆ? ਹਾਂਜੀ, ਜਿੱਦਾਂ ਭਾਈ ਸਾਹਿਬ ਦੱਸ ਰਹੇ ਨੇ ਕਿ ਭਾਈ ਮਨਜੀਤ ਸਿੰਘ ਜੀ ਜਿਹੜੇ ਸਾਡੇ ਬੜੇ ਅਜ਼ੀਜ਼ ਮਿੱਤਰ ਨੇ, ਬ੍ਰਦਰ ਵਾਂਗ ਰਹੇ ਨੇ, ਉਹਨਾਂ ਨੇ ਆ ਕੇ ਜਦੋਂ ਗੱਲ ਕੀਤੀ, ਅਸੀਂ ਇਕੱਠੇ ਰਹਿੰਦੇ ਹਾਂ ਲਾਗੇ ਲਾਗੇ ਸੇਮ ਸਿਟੀ 'ਚ, ਅਤੇ ਹੋਰ ਵੀ ਨਾਲ ਸੇਮ ਥੋਟ ਵਾਲੇ ਸਿੱਖ ਜੁੜ ਗਏ, ਯਾਨੀ ਕਿ ਵੀ ਹਾਂਜੀ ਕਿਉਂ ਨਾ ਇਸ ਦਾ ਉਪਰਾਲਾ ਅੱਗੋਂ ਵਧਾਇਆ ਜਾਏ। ਤੇ ਪਹਿਲਾਂ ਛੋਟੇ ਸਕੇਲ ਤੇ ਅਸੀਂ ਆਪ ਜਦੋਂ ਕਿਸੇ ਦੀ ਮਦਦ ਕਰਨ ਦੀ ਜ਼ਰੂਰਤ ਹੁੰਦੀ ਸੀ ਉਹ ਕਰਦੇ ਨੀ। ਫਿਰ ਇਹ ਸਤਿਗੁਰ ਨੇ ਇਹ ਸੋਚ ਭੇਜੀ ਕਿ ਇਸ ਨੂੰ ਅੱਗੇ ਤੋਰਿਆ ਜਾਏ, ਕਿ ਜਿੱਦਾਂ ਤੁਸੀਂ ਦੱਸਿਆ ਵੀ ਗੁਰੂ ਸਾਹਿਬ ਨੇ ਕਿਸ ਤਰ੍ਹਾਂ ਲੰਗਰ ਦੀ ਪ੍ਰਥਾ ਤੁਹਾਨੂੰ ਇਹ ਦਾਤ ਉਹਨਾਂ ਨੇ ਦਿੱਤੀ ਹੈ,
ਤੇ ਹੋਰ ਦੇਖੋ ਸਾਰੀ ਦੁਨੀਆਂ ਦੇ ਵਿੱਚ ਹੋਰ ਲੰਗਰ ਦਾ ਕਦੇ ਸਿਸਟਮ ਨਹੀਂ ਆ ਜਿੱਦਾਂ ਕਿ ਸਾਨੂੰ ਗੁਰੂ ਸਾਹਿਬ ਬਖਸ਼ ਕੇ ਗਏ ਨੇ। ਹਾਂਜੀ, ਤੇ ਇਹ ਭਾਈ ਸਾਹਿਬ ਦੀ ਗਿਆਨੀ ਭਿੰਦਰਪਾਲ ਸਿੰਘ ਦੀ ਗਾਈਡੈਂਸ ਦੇ ਨਾਲ ਵੀ ਸੋਚਿਆ ਵੀ ਇਸ ਨੂੰ ਅੱਗੇ ਵਧਾਇਆ ਜਾਏ, ਕਿਵੇਂ ਕੀਤਾ ਜਾਏ। ਫਿਰ ਤੇ ਅਸੀਂ ਯੂ ਨੋ ਵੀ ਗੱਟ ਟੁਗੈਦਰ ਤੇ ਸੋਚਿਆ ਵੀ ਚਲੋ ਅਸੀਂ ਸ਼ੁਰੂ ਕਰ ਲੈਂਦੇ ਹਾਂ ਆਪਣੇ, ਅਸੀਂ ਆਪਣੇ ਜਿੰਨੇ ਕੁ ਸੋਚ ਆਈ ਉਸ ਹਿਸਾਬ ਨਾਲ ਜਿੰਨੀ ਗੁਰੂ ਨੇ ਦਇਆ ਕੀਤੀ ਅਸੀਂ ਸ਼ੁਰੂ ਕਰ ਲਿਆ ਛੋਟਾ ਕੰਮ ਜੀ। ਤੇ ਅਸੀਂ ਇਸ ਤਰ੍ਹਾਂ ਸ਼ੁਰੂ ਕੀਤਾ ਵੀ ਅਸੀਂ ਉੱਥੇ ਭਾਈ ਸਾਹਿਬ ਕੋਈ ਜਗ੍ਹਾ ਹੈ ਸੀ, ਅਸੀਂ ਕਿਹਾ ਚੌਥੇ ਸੀ ਕਿਚਨ ਬਣਾ ਲੈਂਦੇ ਹਾਂ। ਅਸੀਂ ਛੋਟਾ ਪ੍ਰੋਜੈਕਟ ਰੱਖਿਆ ਆਪਣਾ ਤੇ ਜਿੰਨਾ ਕੁ ਸਾਡਾ ਬਜਟ ਸੀਗਾ ਵੀ ਅਸੀਂ ਉੱਥੇ ਲੋਕਲ ਇੱਕ ਦੋ ਹੋਸਪਿਟਲ ਦੇ ਵਿੱਚ ਜੀ ਲੰਗਰ ਬਣਾ ਕੇ ਭੇਜੀਏ। ਹਾਂਜੀ, ਤੋ ਅਸੀਂ ਉੱਥਾਂ ਬਣਾਉਣਾ ਸ਼ੁਰੂ ਕੀਤਾ, ਨਾਲ ਹੋਰ ਜਿਹੜੇ ਸੰਗਤ ਜੁੜੀ ਗਈ ਤੇ ਸਾਡਾ ਪ੍ਰੋਜੈਕਟ ਪਤਾ ਨਹੀਂ ਲੱਗਿਆ ਸਾਲ ਦੋ ਸਾਲ ਦੇ ਵਿੱਚ ਕਿੰਨਾ ਵੱਧ ਗਿਆ ਤੇ ਜਿਹਨੂੰ ਵੀ ਹਾਂਜੀ ਜਿੱਦਾਂ ਨਾਲ ਦੱਸੀਏ ਕਿਸੇ ਨੂੰ ਉਹ ਕਹੇ ਹਾਂਜੀ ਦਿਸ ਇਜ਼ ਏ ਗੁੱਡ ਥਾਟ, ਗੁਰੂ ਸਾਹਿਬ ਦੀ ਦਇਆ ਤੇ ਅੱਗੇ ਹੋਰ ਚਲੋ, ਤੇ ਸਹਿਯੋਗ ਸੰਗਤ ਦਾ ਨਾਲ ਮਿਲਦਾ ਗਿਆ, ਇਹ ਸੰਸਥਾ ਤਾਂ ਅੱਗੇ ਵਧਦੀ ਗਈ। ਹੁਣ ਤੁਸੀਂ ਜਿੱਦਾਂ ਮੈਂਸ਼ਨ ਕੀਤਾ ਵੀ ਅਸੀਂ ਮਹਾਨ ਸਿੱਖਾਂ ਨਾਲ ਗੱਲ ਕਰਨੀ ਆ, ਮਹਾਨ ਕੋਈ ਨਹੀਂ ਗੱਲ, ਇਹ ਸਭ ਸੰਗਤ ਦੀ ਦਇਆ, ਗੁਰੂ ਸਾਹਿਬ ਦੀ ਦਇਆ, ਇਹ ਸੰਗਤ ਦੀ ਹੀ ਸੰਸਥਾ ਨਹੀਂ, ਸਾਡੇ ਲਈ ਸਾਡੇ ਲਈ ਮਹਾਨ ਹੋ, ਸੰਗਤ ਲਈ ਵੀ ਮਹਾਨ ਹੋ। ਮੈਂ ਦੱਸਾਂਗਾ ਬ੍ਰੇਕ ਤੋਂ ਬਾਅਦ ਕਿ ਮਹਾਨ ਕਿਵੇਂ ਹੋ, ਮੈਂ ਉਹ ਗੱਲ ਸੰਗਤ ਨੂੰ ਮਹਾਨ ਦੀ ਗੱਲ ਮੈਂ ਦੱਸਾਂਗਾ। ਇੱਥੇ ਆਪਾਂ ਇੱਕ ਵਕਫੇ ਲਈ ਰੁਕਦੇ ਹਾਂ ਥੋੜ੍ਹਾ ਜਿਹਾ, ਵਕਫੇ ਤੋਂ ਬਾਅਦ ਪਰਤਾਂਗੇ ਫਿਰ ਗੱਲ ਕਰਦੇ ਹਾਂ। ਮੈਂ ਸਾਰੇ ਦਰਸ਼ਕਾਂ ਨੂੰ ਕਹਿੰਦਾ ਕਿ ਦੇਖਦੇ ਰਹੋ ਜਸ ਪੰਜਾਬੀ, ਜਲਦੀ ਮੁੜਦੇ ਹਾਂ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਅੱਜ ਦਾ ਮੁੱਦਾ ਦੇ ਵਿੱਚ, ਸੇਵਾ ਦੇ ਰੰਗ, ਲੋੜਵੰਦਾਂ ਨੂੰ ਲੰਗਰ ਅਤੇ ਭੰਡਾਰ। ਇਹ ਵੈਸੇ ਤਾਂ ਕੋਈ ਮੈਨੂੰ ਲੱਗਦਾ ਕਿ ਉਸ ਤਰੀਕੇ ਦਾ ਮੁੱਦਾ ਨਹੀਂ ਕਿ ਇਸ ਨੂੰ ਬਣਾ ਕੇ ਅਸੀਂ ਮੁੱਦੇ ਅਸਲ ਦੇ ਵਿੱਚ ਉੱਛਲਦੇ ਹੁੰਦੇ ਨੇ, ਇਹਨੂੰ ਆਪਾਂ ਵਿਸ਼ਾ ਕਹਿ ਸਕਦੇ ਹਾਂ, ਅੱਜ ਮਜ਼ਮੂਨ ਕਹਿ ਸਕਦੇ ਹਾਂ। ਇਸ ਵਿਸ਼ੇ ਦੇ ਉੱਤੇ ਆਪਾਂ ਅੱਜ ਗੱਲ ਕਰ ਰਹੇ ਹਾਂ। ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਪ੍ਰਸਿੱਧ ਰਾਗੀ ਨੇ, ਡਾਕਟਰ ਜਤਿੰਦਰ ਸਿੰਘ ਪ੍ਰੋਥੀ ਬਹੁਤ ਅੱਛੇ ਇਨਸਾਨ ਨੇ, ਅਤੇ ਡਾਕਟਰ ਸਾਹਿਬ ਤੁਹਾਡੇ ਨਾਲ ਹੀ ਗੱਲ ਕਰ ਰਿਹਾ ਸੀ, ਤੁਹਾਡੇ ਨਾਲ ਹੀ ਮੈਂ ਇੱਥੋਂ ਗੱਲ ਸ਼ੁਰੂ ਕਰਦਾ ਇੱਕ ਵਾਰ ਫਿਰ। ਤੁਸੀਂ ਕਿਹਾ ਸੀ ਮਹਾਨ ਨਹੀਂ ਹੈਗੇ, ਅਤੇ ਬੈਸਟ ਨਹੀਂ ਪੈਣਾ, ਇਹ ਸਵਾਲ ਵੀ ਹੈ ਅਤੇ ਮੈਂ ਤੁਹਾਨੂੰ ਦੱਸਦਾ ਵੀ ਹਾਂ ਕਿ ਮਹਾਨ ਹੋ ਇਹ ਕਿ ਬਹੁਤ ਸਾਰੇ ਜਿਹੜੇ ਸਾਡੇ ਉੱਦਮੀ ਨੇ ਸਾਡੀ ਕੌਮ ਦੇ ਵਿੱਚ ਪੰਜਾਬ ਤੋਂ ਜਾਂ ਹੋਰ ਸਾਡੇ ਆਲੇ ਦੁਆਲੇ ਤੋਂ, ਜਦੋਂ ਉਹ ਪਹਿਲਾਂ ਤਾਂ ਸਾਰੀ ਉਮਰ ਕੋਸ਼ਿਸ਼ ਕਰਦੇ ਰਹਿੰਦੇ ਨੇ ਕਾਮਯਾਬ ਹੋਈਏ, ਦਿਨ ਰਾਤ ਮਿਹਨਤ ਕਰਦੇ ਨੇ, ਸ਼ਿਫਟਾਂ 'ਚ ਕੰਮ ਕਰਦੇ ਨੇ, ਪੈਸਾ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਗੱਡੀ ਲੈਂਦੇ ਨੇ, ਵੱਡਾ ਘਰ ਲੈਂਦੇ ਨੇ, ਸਾਰਾ ਕੁਛ ਹੋ ਜਾਂਦਾ, ਫਿਰ ਬੱਚਿਆਂ ਬਾਰੇ ਸੋਚਣ ਲੱਗ ਜਾਂਦੇ ਨੇ, ਬੱਚਿਆਂ ਦਾ ਕਰਨ ਲੱਗ ਜਾਂਦੇ ਨੇ, ਫਿਰ ਉਹਨਾਂ ਦੀ ਹੈਲਪ ਕਰਨ ਲੱਗ ਜਾਂਦੇ ਨੇ, ਅਤੇ ਫਿਰ ਵੀ ਮਨ ਉਹਨਾਂ ਦਾ ਉੱਧਰ ਜਦੋਂ ਜੇਬ 'ਚੋਂ ਕੋਈ ਕੁਛ ਕੱਢਣਾ ਹੁੰਦਾ ਬਹੁਤ ਜ਼ੋਰ ਨਾਲ ਕੱਢਣਾ ਪੈਂਦਾ, ਨੋਟ ਅੰਦਰ ਚਿਪਕ ਜਾਂਦਾ ਡਾਲਰ, ਬੜੀ ਮੁਸ਼ਕਲ ਲੱਗਦੀ ਹੈ। ਤੁਸੀਂ ਸੇਵਾ ਕਰ ਰਹੇ ਹੋ, ਤੁਹਾਡਾ ਮਨ ਬਿਲਕੁਲ, ਅਤੇ ਤੁਸੀਂ ਵੱਡਾ ਉਪਰਾਲਾ ਸੰਗਤ ਨਾਲ ਮਿਲ ਕੇ ਕਰ ਰਹੇ ਹੋ, ਅਤੇ ਇਹ ਇਹਦੇ ਬਾਰੇ ਦੱਸੋ ਕਿ ਤੁਹਾਡੇ ਮਨ ਦੇ ਵਿੱਚ ਆਇਆ ਕਿ ਜ਼ਿੰਦਗੀ 'ਚ ਇੱਕ ਕਾਮਯਾਬੀ ਹਾਸਲ ਕੀਤੀ ਹੈ, ਵਾਹਿਗੁਰੂ ਨੇ ਤੁਹਾਡੇ 'ਤੇ ਕਿਰਪਾ ਕੀਤੀ ਹੈ, ਉਸ ਤੋਂ ਬਾਅਦ ਤੁਸੀਂ ਲੰਗਰ ਦੀ ਸੇਵਾ ਇਸ ਤਰ੍ਹਾਂ ਦਾ ਵੱਡਾ ਉਪਰਾਲਾ ਜਿਹੜਾ ਹੈ ਉਹਦੇ ਨਾਲ ਤੁਸੀਂ ਜੁੜੇ, ਇਹ ਮਨ ਦੇ ਵਿੱਚ ਕੀ ਫੁਰਨਾ ਆਇਆ? ਹਾਂਜੀ, ਤੁਸੀਂ ਬਹੁਤ ਅੱਛੀ ਗੱਲ ਕਰ ਰਹੇ ਹੋ। ਗੁਰੂ ਸਾਹਿਬ ਕਹਿੰਦੇ ਹੁਣ ਸਾਨੂੰ ਸਿੱਖਿਆ ਦੇ ਗਏ, ਜਾ ਬਿਧੀ ਹੋਤੀ ਮੇਰੇ ਸਤਿਗੁਰਾ, ਸਾ ਬਿਧ ਹਰ ਜਾਨੋ ਤੁਮ ਆਪੇ, ਹਮ ਰੁਲਤੇ ਫਿਰਤੇ ਜੀ ਕੋਈ ਬਾਤ ਨਾ ਪੁੱਛਦਾ, ਗੁਰ ਸਤਿਗੁਰ ਸੰਗ ਕੀੜੇ ਹਮ ਥਾਪੇ। ਭਾਜੀ ਅਸੀਂ ਉਹਦਾ ਸ਼ੁਕਰ ਹੀ ਕਰ ਸਕਦੇ ਹਾਂ, ਹੋਰ ਕੁਛ ਨਹੀਂ ਕਰ ਸਕਦੇ, ਕਰਨ ਵਾਲਾ ਉਹ ਆਪ ਹੀ ਹੈ ਨਾ, ਸਾਡੀ ਕੀ ਹਿੰਮਤ, ਉਹਨੇ ਆਪ ਹੀ ਦਇਆ ਕਰਨੀ ਹੈ, ਆਪ ਹੀ ਕਰਨਾ, ਆਪ ਇੱਥੇ ਬੈਠ ਕੇ ਉਹ ਲੰਗਰ ਵੰਡ ਰਿਹਾ, ਆਪ ਉੱਥੇ ਬੈਠ ਕੇ ਲੰਗਰ ਛਕ ਰਿਹਾ, ਤੋ ਉਹ ਗੱਲ ਤਾਂ ਆਪਾਂ ਕਰੀਏ ਕਿ ਸਾਨੂੰ ਉਹਨੇ ਦਇਆ ਕੀਤੀ ਹੈ, ਤੇ ਭਾਈ ਸਾਹਿਬ ਦੀ ਗਾਈਡੈਂਸ ਮਿਲੀ, ਗਿਆਨੀ ਜੀ ਦੀ ਇਨਕਰੇਜਮੈਂਟ ਮਿਲੀ, ਤੇ ਵੀ ਸਟਾਰਟਡ ਦਾ ਪ੍ਰੋਸੈਸ ਹੈ ਨਾ, ਸੰਗਤ ਦਾ ਸਹਿਯੋਗ, ਤੇ ਇਹ ਸਾਰੀ ਸੰਗਤ ਦੀ ਸੰਸਥਾ, ਸਾਡੀ ਕੋਈ ਨੀ, ਸਾਡੀ ਸੇਵਾ ਲੱਗੀ ਵੀ ਤੁਹਾਡੇ ਨਾਲ ਬੈਠ ਕੇ ਗੱਲਬਾਤ ਕਰਨੀ ਹੈ, ਭਾਈ ਸਾਹਿਬ ਦੀ ਸੇਵਾ ਲੱਗੀ ਇੱਥੇ ਬੈਠ ਕੇ ਗੱਲਬਾਤ ਕਰਨੀ ਹੈ, ਕਿਸੇ ਦੀ ਸੇਵਾ ਲੱਗੀ ਲੰਗਰ ਤਿਆਰ ਕਰਨਾ, ਕਿਸੇ ਦੀ ਸੇਵਾ ਲੱਗੀ ਲੰਗਰ ਲੈ ਕੇ ਜਾਣਾ, ਸਾਰੇ ਬਰਾਬਰ, ਐਵਰੀਬਾਡੀ ਸੇਮ, ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ, ਤੁਹਾਡੀ ਸੇਵਾ ਲੱਗੀ ਸਾਡੀ ਅਸੀਂ ਇੰਟਰਵਿਊ ਲੈਣੀ ਹੈ, ਅਸੀਂ ਤੁਹਾਡੇ ਚੈਨਲ ਦੇ ਬਹੁਤ ਧੰਨਵਾਦੀ ਹਾਂ, ਪਿਛਲੇ ਮਹੀਨੇ ਵੀ ਉਹਨਾਂ ਨੇ ਬੜਾ ਟਾਈਮ ਦਿੱਤਾ, ਸੰਗਤ ਦਾ ਸਹਿਯੋਗ ਇੰਨਾ ਮਿਲਿਆ ਤੁਹਾਡੇ ਦਰਸ਼ਕਾਂ ਦਾ, ਇਸ ਵਾਰ ਫਿਰ ਅਸੀਂ ਰਿਕੁਐਸਟ ਕਰ ਰਹੇ ਹਾਂ
ਉਹਨਾਂ ਦਾ ਸਹਿਯੋਗ ਮਿਲੇ। ਭਾਈ ਹਰਜਿੰਦਰ ਸਿੰਘ ਜੀ, ਹਾਂਜੀ ਭਾਈ ਹਰਜਿੰਦਰ ਸਿੰਘ ਜੀ, ਕਿੰਨੀ ਗਿਣਤੀ ਦੇ ਵਿੱਚ ਲੋਕ ਨੇ ਜਿਨ੍ਹਾਂ ਦਾ ਲੰਗਰ ਰੋਜ਼ ਗੁਰੂ ਰਾਮਦਾਸ ਲੰਗਰ ਸੇਵਾ ਸੁਸਾਇਟੀ ਵੱਲੋਂ ਤਿਆਰ ਕੀਤਾ ਜਾਂਦਾ? ਜਦੋਂ ਸ਼ੁਰੂ ਹੋਇਆ ਸੀਗਾ ਲੰਗਰ, ਪਿਛਲੇ ਸਾਲ ਫਰਵਰੀ ਵਿੱਚ ਸ਼ੁਰੂ ਹੋਈ ਸੀ ਰਸੋਈ, ਹਾਂਜੀ, ਉਦੋਂ ਸ਼ੁਰੂ ਵਿੱਚ ਕੋਈ ਤਕਰੀਬਨ 4-5 ਹਸਪਤਾਲਾਂ ਵਿੱਚ ਲੰਗਰ ਜਾਣਾ ਸ਼ੁਰੂ ਹੋਇਆ ਤੇ ਜਿਹੜੀ ਉੱਥੇ ਸਥਾਨ 'ਤੇ ਆਣ ਕੇ ਲੰਗਰ ਛਕਣ ਵਾਲੀ ਸੰਗਤ ਸੀ ਬਹੁਤ ਥੋੜ੍ਹੀ ਗਿਣਤੀ ਵੱਧਦੀ ਇਸ ਵੇਲੇ ਤਕਰੀਬਨ 27 ਹਸਪਤਾਲਾਂ ਵਿੱਚ ਲੰਗਰ ਜਾਂਦਾ ਜੀ। ਹਾਂਜੀ, ਔਰ ਰੋਜ਼ ਉਸ ਸਥਾਨ 'ਤੇ ਕਰੀਬਨ 1000 ਤੋਂ 1500 ਗਰੀਬ ਲੋਕ, ਸੱਚੀ ਮੁੱਚੀ ਗਰੀਬ ਲੋਕ, ਜਿਹੜੇ ਝੌਂਪੜੀਆਂ ਝੁੱਗੀਆਂ ਵਿੱਚ ਰਹਿਣ ਵਾਲੇ ਆਲੇ ਦੁਆਲੇ ਦੇ, ਉਹਨਾਂ ਦੇ ਬੱਚੇ ਆਣ ਕੇ ਲੰਗਰ ਛਕਦੇ, ਰਾਹਗੀਰ ਵੀ ਛਕਦੇ। ਮੈਂ ਇੱਕ ਸ਼ਬਦ ਵਰਤਦਾ ਹੁੰਦਾ ਕਿ ਜਿਹੜਾ ਰੋਟੀ ਹੈ ਉਹ ਸਿਰਫ ਗਰੀਬ ਵਾਸਤੇ ਹੀ ਨਹੀਂ, ਹਰ ਜ਼ਰੂਰਤਮੰਦ ਵਾਸਤੇ ਉਹ ਲੰਗਰ ਹਰ ਜ਼ਰੂਰਤਮੰਦ ਵਾਸਤੇ ਆ। ਅੱਜ ਜਿਹਨੂੰ ਮੌਕੇ ਤੇ ਭੁੱਖ ਲੱਗੀ ਆ ਉਹ ਜ਼ਰੂਰਤਮੰਦ ਹੈ, ਭਾਵੇਂ ਉਹ ਕਰੋੜਪਤੀ ਹੈ ਤੇ ਭਾਵੇਂ ਉਹ ਮਤਲਬ ਰੋਜ਼ ਰੋਜ਼ ਕਮਾ ਕੇ ਖਾਂਦਾ ਹੈ। ਬਿਲਕੁਲ, ਅੱਜ ਤੁਸੀਂ ਦੇਖੋ ਨਾ ਕੋਰੋਨਾ ਵਾਇਰਸ ਦੀ ਵਜ੍ਹਾ ਕਰਕੇ ਜਿਹੜੇ ਲੋਕ ਲੰਗਰ ਛਕ ਰਹੇ ਉਹ ਸਾਰੇ ਗਰੀਬ ਤਾਂ ਨਹੀਂ ਗੇ, ਜ਼ਰੂਰਤ ਬਣ ਗਈ ਉਹਨਾਂ ਦੀ ਨਾ, ਜ਼ਰੂਰਤ ਬਣ ਗਈ। ਸੋ ਹਾਂ, ਤੋ ਇਸ ਵੇਲੇ ਜਿਹੜਾ ਲੰਗਰ ਬਣਦਾ ਉਹ ਕਰੀਬਨ, ਮੈਨੂੰ ਅੱਜ ਹੀ ਭਾਈ ਮਨਜੀਤ ਸਿੰਘ ਦੱਸ ਰਹੇ ਸੀ, ਮੈਨੂੰ ਪੁੱਛ ਰਿਹਾ ਸੀ ਕਿ ਹੁਣ ਕਿੰਨੀ ਗਿਣਤੀ ਹੈ। ਪਿਛਲੇ ਦਿਨਾਂ ਦੇ ਵਿੱਚ ਕਰੀਬਨ 2 ਲੱਖ ਤੱਕ ਪਹੁੰਚ ਗਈ ਸੀਗੀ, ਕਿਉਂਕਿ ਕੋਰੋਨਾ ਵਾਇਰਸ ਆ ਗਿਆ। ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਕੋਰੋਨਾ ਵਾਇਰਸ ਤਾਂ ਵਿੱਚ ਆ ਗਿਆ, ਲੰਗਰ ਤਾਂ ਨਿਰੰਤਰ ਪਹਿਲਾਂ ਤੋਂ ਬਣ ਰਿਹਾ ਹੈ ਔਰ ਰੋਜ਼ ਬਣ ਰਿਹਾ ਹੈ, ਅੱਗੇ ਬਣਦਾ ਵੀ ਰਹੇਗਾ। ਤੇ ਜਿਹੜੀ ਉਂਝ ਜਿਹੜੀ ਰੂਟੀਨ ਵਿੱਚ ਸੰਗਤ ਦੀ ਜਿਹੜਾ ਰੋਜ਼ ਦਾ ਲੰਗਰ ਬਣਦਾ ਸੀਗਾ ਉਹ ਕਰੀਬਨ 45,000 ਤੋਂ 50,000 ਲੋਕਾਂ ਵਾਸਤੇ ਬਣਦਾ ਸੀਗਾ, ਵੱਖ ਵੱਖ ਹਸਪਤਾਲਾਂ ਵਿੱਚ, ਔਰ 2 ਸਕੂਲ ਹੈ ਜਿਹਨਾਂ ਸਕੂਲਾਂ ਦੇ ਵਿੱਚ ਵੀ ਲੰਗਰ ਜਾਂਦਾ ਬੱਚਿਆਂ ਵਾਸਤੇ। ਵਾਹਿਗੁਰੂ। ਤੇ ਕਿੰਨੇ ਤੋ ਭਾਈ ਇਲਾਕੇ, ਕਿੰਨੇ ਇਲਾਕੇ ਦੇ ਵਿੱਚ ਏਰੀਆ ਕਿਹੜੇ ਕਿਹੜੇ ਕਵਰ ਕਰਦੇ ਹੋ ਤੁਸੀਂ ਲੰਗਰ ਲਈ? ਏਰੀਆ ਜੀ ਲੁਧਿਆਣੇ ਤੱਕ ਜਾਂਦਾ ਜੀ, ਗੁਰਦਾਸਪੁਰ ਤੱਕ ਜਾਂਦਾ ਜੀ, ਜਲੰਧਰ ਜਾਂਦਾ, ਜਿੰਨੇ ਵੀ ਪੰਜਾਬ ਦੇ ਵਿੱਚ ਸਰਕਾਰੀ ਹਸਪਤਾਲ ਹੈ ਹਾਂਜੀ ਉਹਨਾਂ ਵਿੱਚ ਜਾਂਦਾ। ਔਰ ਮੈਂ ਤੁਹਾਨੂੰ ਬੇਨਤੀ ਕਰਦਾ, ਹੁਣ ਇੱਕ ਰਸੋਈ ਮੁਕਤਸਰ ਸਾਹਿਬ ਤਿਆਰ ਕਰਨੀ ਹੈ ਜੀ। ਅੱਛਾ, ਵਾਹ। ਉਹਦੇ ਵਾਸਤੇ ਕਿਸੇ ਗੁਰਸਿੱਖ ਨੇ ਜਗ੍ਹਾ ਦਿੱਤੀ ਹੈ ਜੀ, ਉਹਨੇ ਕਿਹਾ ਤੁਸੀਂ ਉੱਥੇ ਲੰਗਰ ਰਸੋਈ ਤਿਆਰ ਕਰੋ। ਠੀਕ ਹੈ ਜੀ। ਸੋ ਸਾਰੇ ਵੀਰਾਂ ਦਾ ਜੋ ਟੀਚਾ ਹੈ ਉਹ ਹੈ ਕਿ ਪੂਰੇ ਪੰਜਾਬ ਨੂੰ ਕਵਰ ਕੀਤਾ ਜਾਵੇ, ਪੰਜਾਬ ਦੇ ਵਿੱਚ ਕੋਈ ਭੁੱਖਾ ਨਾ ਸੌਵੇ। ਹਾਂਜੀ, ਹੁਣ ਦੁਆਬਾ ਤੇ ਮਾਝਾ ਆਲਮੋਸਟ ਕਵਰ ਹੋ ਗਿਆ, ਤੇ ਮਾਲਵੇ ਦੇ ਏਰੀਆ ਹੁਣ ਜਿਹੜਾ ਰਹਿ ਗਿਆ ਉਧਰ ਵਾਸਤੇ ਇੱਕ ਸੱਜਣ ਨੇ ਡਾਕਟਰ ਬਲਜੀਤ ਸਿੰਘ ਸਿੱਧੂ ਵਰਜੀਨੀਆ ਤੋਂ, ਉਹਨਾਂ ਨੇ ਮੁਕਤਸਰ ਤੇ ਫਿਰੋਜ਼ਪੁਰ ਰੋਡ ਤੇ ਜਗ੍ਹਾ ਦਿੱਤੀ ਆ, ਉੱਥੇ ਫਿਰ ਕੰਸਟਰਕਸ਼ਨ ਕਰਨ ਦਾ ਪ੍ਰੋਗਰਾਮ ਬਣ ਗਿਆ। ਪਰ ਹੁਣ ਕੋਰੋਨਾ ਵਾਇਰਸ ਕਰਕੇ ਥੋੜ੍ਹਾ ਡਿਲੇ ਹੋ ਗਿਆ ਕੰਮ, ਬਟ ਐਸ ਸੂਨ ਐਸ ਇਹ ਓਵਰ ਹੁੰਦਾ ਤੇ ਫਿਰ ਉੱਥੇ ਕੰਸਟਰਕਸ਼ਨ ਸ਼ੁਰੂ ਹੋਏਗੀ, ਫਿਰ ਉੱਧਰ ਫਿਰੋਜ਼ਪੁਰ ਦਾ ਇਲਾਕਾ ਸਾਰਾ ਫਿਰ ਕਵਰ ਹੋ ਜਾਏਗਾ। ਮੈਂ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਸਾਡਾ ਜਿਹੜਾ ਪ੍ਰੋਗਰਾਮ ਚੱਲ ਰਿਹਾ ਇਹਦੇ ਥੱਲੇ ਗੁਰੂ ਰਾਮਦਾਸ ਲੰਗਰ ਸੁਸਾਇਟੀ ਦਾ ਨੰਬਰ ਵੀ ਅਸੀਂ ਨਾਲ ਨਾਲ ਦੇ ਰਹੇ ਹਾਂ, ਅਤੇ ਜਿਹੜੇ ਸਾਡੇ ਦਰਸ਼ਕ ਇਸ ਸੁਸਾਇਟੀ ਨਾਲ ਸੰਪਰਕ ਕਰਨਾ ਚਾਹੁੰਦੇ ਨੇ ਤਾਂ ਉਹ ਇਸ ਦਿੱਤੇ ਹੋਏ ਨੰਬਰ 'ਤੇ ਕਾਲ ਕਰ ਸਕਦੇ ਨੇ। ਕੋਈ ਜਾਣਕਾਰੀ ਹਾਸਲ ਕਰਨੀ ਹੁੰਦੀ ਹੈ, ਕੋਈ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਜਾਂ ਕਿਸੇ ਤਰ੍ਹਾਂ ਦੀ ਵੀ ਤੁਸੀਂ ਆਪਣਾ ਵਿੱਚ ਹਿੱਸਾ ਪਾਉਣਾ ਚਾਹੁੰਦੇ ਹੋ ਲੰਗਰ ਦੇ ਵਿੱਚ, ਤਾਂ ਉਹ ਵੀ ਤੁਸੀਂ ਇਸ ਤਰ੍ਹਾਂ ਕਾਲ ਕਰਕੇ ਇਹਨਾਂ ਨਾਲ ਤੁਸੀਂ ਉਹ ਹਿੱਸਾ ਪਾ ਸਕਦੇ ਹੋ। ਮੈਂ ਵੀ ਸੁਰਿੰਦਰ ਸਿੰਘ ਜੀ ਮੈਂ ਬੇਨਤੀ ਕਰਨੀ ਚਾਹੁੰਦਾ ਵਾ ਜਿੰਨੇ ਵੀ ਦਰਸ਼ਕ ਦੇਖ ਰਹੇ ਹਨ, ਕਿਉਂਕਿ ਪਿਛਲੀ ਵਾਰੀ ਵੀ ਜਦੋਂ ਤੁਹਾਡੇ ਜਸ ਪੰਜਾਬੀ ਦੇ ਮਾਧਿਅਮ ਰਾਹੀਂ ਸੰਗਤਾਂ ਦੇ ਨਾਲ ਗੱਲ ਕੀਤੀ ਗਈ ਤੇ ਮੈਂ ਪਹਿਲਾਂ ਤੇ ਜਸ ਪੰਜਾਬੀ ਦਾ ਅਦਾਰੇ ਦਾ ਸਾਰੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ, ਸ਼ੁਕਰੀਆ ਜੀ, ਸੰਗਤਾਂ ਤੱਕ ਹੀ ਗੱਲ ਪਹੁੰਚਾਉਣ ਦਾ, ਕਿਉਂਕਿ ਇਹ ਰਸੋਈ ਪਹਿਲਾਂ ਚਰਚਾ ਵਿੱਚ ਨਹੀਂ ਸੀ, ਹੁਣ ਚਰਚਾ ਵਿੱਚ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਜਸ ਪੰਜਾਬੀ ਰਾਹੀਂ ਸੰਗਤਾਂ ਦੇ ਵਿੱਚ ਇਹ ਆ ਗਈ। ਤੋ ਜਦੋਂ ਬੇਨਤੀ ਕੀਤੀ ਗਈ ਪਿਛਲੀ ਵਾਰੀ 2 ਵਾਰੀ ਬੇਨਤੀ ਕੀਤੀ, ਸੰਗਤ ਵੱਲੋਂ ਬੜਾ ਵੱਡਾ ਹੁੰਗਾਰਾ ਮਿਲਿਆ, ਇੱਥੋਂ ਤੱਕ ਕਿ ਪਹਿਲਾਂ ਸਿਰਫ ਅਮਰੀਕਾ ਦੀਆਂ ਸੰਗਤਾਂ ਵੱਲੋਂ ਹੀ ਸੇਵਾ ਕੀਤੀ ਜਾਂਦੀ ਸੀਗੀ, ਹੁਣ ਕੈਨੇਡਾ ਤੋਂ ਵੀ ਸੇਵਾ ਆ ਰਹੀ ਹੈ, ਆਸਟ੍ਰੇਲੀਆ ਤੋਂ ਵੀ ਸੇਵਾ ਆ ਰਹੀ ਹੈ ਔਰ ਇੰਗਲੈਂਡ ਤੋਂ ਵੀ ਸੇਵਾ ਆ ਰਹੀ ਹੈ। ਸੋ ਕਰੀਬਨ ਮੈਨੂੰ ਇੰਝ ਲੱਗਦਾ ਹੈ ਬਹੁਤ ਵੱਡਾ ਕਾਫਲਾ ਬਣ ਗਿਆ ਗੁਰਸਿੱਖਾਂ ਦਾ, ਔਰ
ਇਹ ਮੈਂ ਡਾਕਟਰ ਪਰੂਥੀ ਹੋਰਾਂ ਨੂੰ ਪਤਾ ਕਿ ਇੱਥੇ ਕੋਈ ਵੀ ਕਿਸੇ ਨੂੰ ਮੁਖੀ ਕਰਕੇ ਨਹੀਂ ਜਾਣਿਆ ਜਾਂਦਾ। ਕੀ ਡਾਕਟਰ ਸਾਹਿਬ ਤਸੱਲੀ ਮਿਲਦੀ ਹੈ ਸੇਵਾ ਕਰਕੇ, ਕਿਵੇਂ ਮਨ ਕਿਵੇਂ ਹੁੰਦਾ? ਭਾਜੀ ਜਿਹੜੀ ਸੇਵਾ ਤੇ ਸਿਮਰਨ ਆ ਨਾ ਭਾਈ ਸਾਹਿਬ ਗੱਲ ਕਰਨ, ਇਹ ਦਿਸ ਇਜ਼ ਅ ਕਾਇੰਡ ਆਫ ਐਡਿਕਸ਼ਨ। ਜਿਹੜੀ ਤੁਹਾਨੂੰ ਸੇਵਾ ਕਰਕੇ ਖੁਸ਼ੀ ਹੁੰਦੀ ਹੈ, ਇਟਸ ਕਾਇੰਡ ਆਫ ਬਲਿਸ, ਸਿਮਰਨ ਕਰਕੇ ਉਹ ਹੋਰ ਕਦੇ ਮਿਲਣੀ ਨਹੀਂ ਤੁਸੀਂ ਸੇਵਾ ਚ ਲੱਗ ਜਾਓ। ਮੈਂ ਸਮਝ ਸਕਦਾ ਕਿਉਂਕਿ ਮੈਂ ਸੇਵਾ ਨਹੀਂ ਕਰਦਾ ਆਪ ਤੇ, ਪਰ ਮੈਂ ਸੇਵਾਦਾਰ ਜਿਹੜੇ ਸੇਵਾ ਕਰਦੇ ਨੇ ਉਹਨਾਂ ਦੇ ਨਾਲ ਗੱਲ ਕਰਕੇ ਮੈਂ ਕਿੰਨਾ ਪ੍ਰਸੰਨ ਚਿਤ ਹੋ ਗਿਆ। ਤੇ ਇਹ ਮੈਂ ਸਮਝ ਸਕਦਾ ਵੀ ਜਿਹੜਾ ਬੰਦਾ ਸੇਵਾ ਕਰਦਾ ਹੋਊ ਉਹ ਉਹ ਆਤਮਿਕ ਬਲ ਕਿੰਨਾ ਹੋਊ ਉਹਦੇ 'ਚ, ਅਤੇ ਉਹਦੇ ਜਿਹੜੇ ਉਡਾਰੀ ਮਾਰਦੇ ਨੇ ਜਿਹੜੇ ਸਾਰੇ ਖੰਡਾਂ ਬ੍ਰਹਿਮੰਡਾਂ ਦੇ ਵਿੱਚ ਉਹਦੀ ਆਤਮਾ ਘੁੰਮੀ ਫਿਰਦੀ ਹੈ, ਇੰਨਾ ਉਹਨੂੰ ਪੂਰਾ ਆਨੰਦ ਪ੍ਰਾਪਤ ਹੁੰਦਾ, ਮੈਂ ਉਹ ਸਮਝ ਸਕਦਾ ਬਿਲਕੁਲ। ਅਤੇ ਇੱਥੇ ਅਸੀਂ ਡਾਕਟਰ ਸਾਹਿਬ ਤੁਹਾਡਾ ਬਹੁਤ ਧੰਨਵਾਦ, ਅਸੀਂ ਤੁਹਾਡੀ ਥਾਂ 'ਤੇ ਹੁਣ ਸਰਦਾਰ ਮੱਖਣ ਸਿੰਘ ਹੋਰਾਂ ਨਾਲ ਗੱਲ ਕਰਾਂਗੇ। ਬ੍ਰੇਕ ਤੋਂ ਬਾਅਦ ਇੱਥੇ ਇੱਕ ਵਕਫਾ ਲੈਂਦੇ ਹਾਂ ਅਸੀਂ, ਅਤੇ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਹੋਰੀ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਗੇ, ਅਤੇ ਇਹਨਾਂ ਦੇ ਨਾਲ ਗੱਲਬਾਤ ਸਾਡੀ ਜਾਰੀ ਰਹੇਗੀ। ਡਾਕਟਰ ਸਾਹਿਬ ਤੁਹਾਡਾ ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਤੇ ਅਸੀਂ ਇੱਥੇ ਇੱਕ ਵਕਫੇ ਦੇ ਲਈ ਰੁਕਦੇ ਹਾਂ, ਵਕਫੇ ਤੋਂ ਬਾਅਦ ਪਰਤਦੇ ਹਾਂ, ਅਤੇ ਸਾਡੀ ਲੰਗਰ ਸੇਵਾ ਬਾਰੇ ਗੱਲਬਾਤ ਹੈ ਜਿਹੜੀ ਇਸੇ ਤਰ੍ਹਾਂ ਜਾਰੀ ਰਹੇਗੀ। ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਖਾਸ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ, ਸੇਵਾ ਦੇ ਰੰਗ, ਲੋੜਵੰਦਾਂ ਨੂੰ ਲੰਗਰ ਦੇ ਭੰਡਾਰ, ਇਹ ਵਿਸ਼ੇ ਦੇ ਉੱਤੇ ਅਸੀਂ ਗੱਲਬਾਤ ਕਰ ਰਹੇ ਹਾਂ। ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ ਅਤੇ ਡਾਕਟਰ ਜਤਿੰਦਰ ਸਿੰਘ ਪੁਰੂਥੀ ਹੋਰਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਅਤੇ ਇਸ ਵੇਲੇ ਸਾਡੇ ਨਾਲ ਇੱਕ ਹੋਰ ਸਾਡੇ ਦਾਨਿਸ਼ਮੰਦ, ਸਾਡੇ ਗੁਰਮੁਖ ਪਿਆਰੇ ਭਾਈ ਮੱਖਣ ਸਿੰਘ ਜੀ ਸਾਡੇ ਨਾਲ ਆ ਗਏ ਨੇ ਸਕਾਈਪ ਦੇ ਜ਼ਰੀਏ। ਅਤੇ ਮੱਖਣ ਸਿੰਘ ਜੀ ਤੁਹਾਡਾ ਵੀ ਸਵਾਗਤ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਜਸ ਪੰਜਾਬੀ ਨੂੰ ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਨੂੰ ਤੇ ਆਪ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬ੍ਰੇਕ ਤੋਂ ਪਹਿਲਾਂ ਸਾਡੇ ਦੇਖੇ ਹੋਣਗੇ ਸੈਗਮੈਂਟ ਦੋਵੇਂ, ਅਸੀਂ ਜਿਹੜੀ ਗੱਲਬਾਤ ਕੀਤੀ ਅਤੇ ਸਾਰੀ ਜਾਣਕਾਰੀ ਮੈਂ ਦਰਸ਼ਕਾਂ ਦੇ ਲਈ ਸਾਂਝੀ ਕਰਨ ਦੇ ਲਈ ਮੈਂ ਸਵਾਲ ਵੀ ਕੀਤੇ, ਬਹੁਤ ਵਧੀਆ ਜਵਾਬ ਦਿੱਤੇ। ਅਤੇ ਤੁਸੀਂ ਵੀ ਇਸ ਸੰਸਥਾ ਦੇ ਨਾਲ ਜੁੜੇ ਹੋਏ ਹੋ, ਸੇਵਾਦਾਰਾਂ ਦੇ ਜਿਹੜੇ ਗੁਰਮੁਖ ਪਿਆਰਿਆਂ ਦਾ ਜਿਹੜਾ ਇਹ ਸਾਰਾ ਬਣਿਆ ਹੋਇਆ ਇਕੱਠ, ਮੈਂ ਇਹਨੂੰ ਧੜਾ ਨਹੀਂ ਕੋਈ ਗਰੁੱਪ ਨਹੀਂ ਕਵਾਂਗਾ, ਕੋਈ ਉਸ ਤਰ੍ਹਾਂ ਦੀ ਬੰਦਿਸ਼ ਦੇ ਵਿੱਚ ਨਹੀਂ ਰੱਖਾਂਗਾ, ਮੈਂ ਜਿਹੜਾ ਇਕੱਠ ਸ਼ਬਦ ਮੈਂ ਵਰਤਿਆ ਗੁਰਮੁਖ ਪਿਆਰਿਆਂ ਦਾ। ਅਤੇ ਇਹ ਤੁਸੀਂ ਸਾਰਾ ਕਾਮਯਾਬੀ ਦੇ ਨਾਲ ਕਰ ਲਿਆ, ਕਦੇ ਮਨ ਦੇ ਵਿੱਚ ਥੋੜ੍ਹੀ ਬਹੁਤੀ ਕਦੇ ਈਗੋ ਆ ਜਾਂਦੀ ਹੈ ਬੰਦੇ ਦੇ, ਕਦੇ ਮਨ ਦੇ ਵਿੱਚ ਆਇਆ ਕਿ ਅਸੀਂ ਐਡਾ ਵੱਡਾ ਕੰਮ ਕਰ ਲਿਆ? ਨਹੀਂ ਜੀ ਵੀਰ ਜੀ, ਇਹ ਗੁਰੂ ਸਾਹਿਬ ਦੀ ਕਿਰਪਾ ਆ, ਸਾਡਾ ਜਿੰਨਾ ਵੀ ਸੇਵਾਦਾਰਾਂ ਦਾ ਗਰੁੱਪ ਕਹਿ ਲਓ ਜਾਂ ਸੇਵਾਦਾਰ ਜਿੰਨੇ ਵੀ ਇਨਵੋਲਵ ਆ, ਭਾਈ ਸਾਹਿਬ ਹੋਣੀ ਆ, ਡਾਕਟਰ ਸਾਹਿਬ, ਰੁਥੀ ਸਾਹਿਬ ਆ, ਹੋਰ ਮਲਿਕ ਸਾਹਿਬ ਆ, ਇਹ ਸਾਰੇ ਇੱਕ ਸੋਚ ਦੇ ਬੰਦੇ ਪਰਮਾਤਮਾ ਨੇ ਸਾਨੂੰ ਮਿਲਾਏ ਕਰਕੇ, ਇਸ ਕਰਕੇ ਇਹ ਐਡਾ ਵੱਡਾ ਕਾਰਜ ਹੋ ਗਿਆ। ਨਹੀਂ ਤਾਂ ਤੁਹਾਨੂੰ ਪਤਾ ਹੀ ਆ ਕਿ ਨੀਂਹ ਪੱਥਰ ਰੱਖਣ ਵਾਲੀ ਫੋਟੋ ਤੋਂ ਹੀ ਕੰਮ ਖਰਾਬ ਹੋ ਜਾਂਦਾ। ਠੀਕ ਹੈ, ਸਾਡੀ ਕੌਮ ਦੇ ਵਿੱਚ ਇਹ ਪਹਿਲੀ ਵਾਰ, ਮੈਂ ਜਦੋਂ ਆਪਣੇ ਆਪ ਅਧਿਐਨ ਕਰਦਾ ਨਾ ਘਟਨਾਵਾਂ ਦਾ, ਮੈਨੂੰ ਲੱਗਦਾ ਕਿ ਪਹਿਲੀ ਵਾਰ ਹੈ ਕਿ ਹੁਣ ਲਿਖਾਰੀ ਵੀ ਅੱਗੇ ਆਉਣ ਲੱਗ ਪਏ ਨੇ, ਲਿਖਣ ਵਾਲੇ ਵੀ ਅਤੇ ਬੋਲਣ ਵਾਲੇ ਵੀ ਅੱਗੇ ਆਉਣ ਲੱਗ ਪਏ ਨੇ, ਅਤੇ ਬਹੁਤ ਨਵੇਂ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ ਪੱਤਰਕਾਰੀ ਦੇ ਵਿੱਚ ਉਹ ਵੀ ਅੱਗੇ ਆਉਣ ਲੱਗ ਪਏ ਨੇ, ਅਤੇ ਜਿਹੜਾ ਸੇਵਾ ਦਾ ਵਿਭਾਗ ਹੈ ਖਾਸ ਕਰਕੇ ਲੰਗਰ ਦੀ ਸੇਵਾ ਜਾਂ ਹੋਰ ਥਾਂ ਥਾਂ 'ਤੇ ਜਿਹੜੀਆਂ ਅਸੀਂ ਦੇਖਦੇ ਹਾਂ ਕਿ ਗੁਰਦੁਆਰਾ ਕਮੇਟੀਆਂ ਵੱਲੋਂ ਵੀ ਪ੍ਰਬੰਧ ਕੀਤਾ ਜਾਂਦਾ, ਕਿਤੇ ਕਿਤੇ ਸਥਾਨਕ ਪੱਧਰ ਦੇ ਉੱਤੇ ਸੰਗਤ ਵੱਲੋਂ ਆਪਣੇ ਤੌਰ 'ਤੇ ਕੀਤਾ ਜਾਂਦਾ, ਪਰ ਇੰਨੇ ਵੱਡੇ ਪੱਧਰ ਦੇ ਉੱਤੇ ਭਾਈ ਹਰਜਿੰਦਰ ਸਿੰਘ ਜੀ ਮੈਂ ਪਹਿਲੀ ਵਾਰ ਦੇਖਿਆ, ਅਤੇ ਇਹਦੇ ਲਈ ਜਿਹੜੇ ਸਾਡੇ ਦਰਸ਼ਕ ਸਾਨੂੰ ਦੇਖ ਰਹੇ ਨੇ ਇਸ ਵੇਲੇ, ਤੁਸੀਂ ਉਹਨਾਂ ਨੂੰ ਜਾਣਕਾਰੀ ਦਿਓ, ਉਹਨਾਂ ਦਾ ਵੀ ਸਵਾਲ ਇਹੀ ਹੋਊਗਾ, ਸੋਚ ਰਹੇ ਹੋਣਗੇ, ਕਾਲਾਂ ਵੀ ਬਹੁਤ ਆਈਆਂ ਹੋਈਆਂ ਨੇ, ਉਹ ਸਾਂਝਾ ਜਿਹਾ ਸਵਾਲ ਹੋਊਗਾ। ਜੇ ਮੈਂ ਟੀਵੀ ਦੇ ਅੱਗੇ ਬੈਠ ਕੇ ਪ੍ਰੋਗਰਾਮ ਦੇਖ ਰਿਹਾ ਹੋਵਾਂ ਤਾਂ ਮੇਰੇ ਮਨ ਦੇ ਵਿੱਚ ਵੀ ਉਹ ਸਵਾਲ ਆਊਗਾ ਜਿਹੜਾ ਮੈਂ ਹੁਣ ਪੁੱਛਣ ਲੱਗਿਆ। ਤੁਹਾਡਾ ਹਿੱਸਾ ਬਣਨਾ ਚਾਹੁੰਦਾ ਹੋਵੇ ਸੇਵਾ ਸੁਸਾਇਟੀ ਦਾ ਕੋਈ ਕਿਸੇ ਤਰੀਕੇ ਨਾਲ, ਕਿਹੜੇ ਕਿਹੜੇ ਤਰੀਕੇ ਨਾਲ ਤੁਹਾਡਾ ਹਿੱਸਾ ਬਣ ਸਕਦਾ ਅਤੇ ਕਿਸ ਤਰੀਕੇ ਨਾਲ ਸੇਵਾ ਦੇ ਵਿੱਚ ਹਿੱਸਾ ਪਾ ਸਕਦਾ? ਸਭ ਤੋਂ ਪਹਿਲਾਂ ਜੀ ਆਪਣੇ ਤੁਹਾਡੀ ਸਕਰੀਨ ਦੇ ਉੱਤੇ ਤੁਸੀਂ ਜਿਹੜੇ ਨੰਬਰ ਆ ਰਹੇ ਆ, ਇਹਨਾਂ ਨੰਬਰਾਂ ਦੇ ਉੱਤੇ ਕੰਟੈਕਟ ਕਰਕੇ ਜੀ ਤੇ ਸੰਪਰਕ ਕਰ ਸਕਦੇ ਹੋ। ਬਾਕੀ ਦੂਸਰਾ, ਮੈਂ ਪਿਛਲੇ ਵਾਰੀ ਵੀ ਜਿਹੜੇ ਇੱਕ ਪ੍ਰੋਗਰਾਮ ਦੋ ਸੀ ਹੋਏ, ਉਹਨਾਂ ਦੇ ਵਿੱਚ ਵੀ ਇਹੀ ਕਿਹਾ ਸੀ ਵੀ ਸਾਰੇ ਜਿਹੜੇ ਜਿਸ ਤਰ੍ਹਾਂ ਵੀ
ਉੱਥੇ ਸਥਾਨ ਦੇ ਜਾ ਕੇ ਦਰਸ਼ਨ ਕਰਨ ਤੇ ਉਸ ਤੋਂ ਬਾਅਦ ਮੇਰਾ ਖਿਆਲ ਸਾਰਾ ਕੁਛ ਹੀ ਉੱਥੇ ਸਵਾਲ ਵੀ ਤੁਹਾਡੇ ਉੱਥੇ ਹੋਣਗੇ ਜਵਾਬ ਵੀ ਤੁਹਾਨੂੰ ਆਪੇ ਮਿਲ ਜਾਣਗੇ ਤੇ ਕਿਸੇ ਨੂੰ ਕਹਿਣਾ ਨਹੀਂ ਪਊਗਾ ਤੇ ਸਭ ਤੋਂ ਵੱਡਾ ਤਾਂ ਮੈਂ ਇਹੀ ਕਹੂੰਗਾ ਆਪਦੀ ਸਿਫਤ ਕਰਨੀ ਤੇ ਬਹੁਤਾ ਨਹੀਂ ਬਹੁਤਾ ਕੁਛ ਆਪਣੇ ਭਾਈ ਸਾਹਿਬ ਹੋਣਾ ਜੀ ਨੇ ਦੱਸ ਦਿੱਤਾ ਹੈ ਡਾਕਟਰ ਜਤਿੰਦਰ ਸਾਹਿਬ ਜੀ ਹੋਣਾ ਨੇ ਦੱਸ ਦਿੱਤਾ ਹੈ ਪਰ ਇੰਨਾ ਜ਼ਰੂਰ ਦੱਸਦਾ ਜਾਂਦਾ ਹਾਂ ਕਿ ਇਹ ਸ਼ੁਰੂਆਤ ਜਿਹੜਾ ਸੁਪਨਾ ਸੀ ਮੈਂ ਤੇ ਭਾਈ ਸਾਹਿਬ ਇੱਥੇ ਸਾਡੇ ਘਰਾਂ ਲਾਗੇ ਨਹਿਰ ਉੱਥੇ ਵਾਕ ਕਰਦੇ ਸੀ ਇਹ ਸੁਪਨਾ ਸਾਡਾ 14-15 ਤੋਂ ਸੀ ਜਿੱਦਾਂ ਇੱਕ ਕਹਿੰਦੇ ਹੁੰਦੇ ਆ ਕੁਕੜੀ ਲਵਾਂਗੇ ਅੰਡੇ ਲਵਾਂਗੇ ਪੋਲਟਰੀ ਫਾਰਮ ਇੱਦਾਂ ਅਸੀਂ ਇੱਕ ਸੁਪਨੇ ਲੈਂਦੇ ਸੀ ਸਾਨੂੰ ਮਹਾਰਾਜ ਤੇ ਯਕੀਨ ਨਹੀਂ ਸੀ ਇੱਦਾਂ ਵੀ ਪਹਿਲਾਂ ਲੱਗਦਾ ਸੀ ਸੁਪਨੇ ਆ ਪਰ ਇੱਕਦਮ ਇੰਨਾ ਕੁਛ ਹੋ ਗਿਆ ਅਸੀਂ ਖੁਦ ਹੈਰਾਨ ਹੋ ਗਏ ਤੇ ਇਹ 17 ਦੇ ਵਿੱਚ ਸ਼ੁਰੂ ਕੀਤੀ ਛੋਟਾ ਜਿਹਾ ਅਸੀਂ ਸੋਚਿਆ ਇੱਕ ਦੋ ਹਸਪਤਾਲ ਜਿੱਦਾਂ ਭਾਈ ਸਾਹਿਬ ਉਹਨਾਂ ਨੇ ਦੱਸਿਆ ਉਸ ਤੋਂ ਬਾਅਦ ਇਹ ਅੱਗੇ ਤੋਂ ਅੱਗੇ ਸੱਜਣ ਮਿੱਤਰ ਜਿੱਦਾਂ ਗੁਰੂ ਸਾਹਿਬ ਨੇ ਪ੍ਰੇਰੇ ਉਹ ਰਲਦੇ ਗਏ ਤੇ ਇਹ ਦੋ ਕਮਰੇ ਤੋਂ ਐਡੀ ਵੱਡੀ ਬਿਲਡਿੰਗ ਬਣੀ ਤੇ ਜਿਹੜਾ 2-4 ਹਜ਼ਾਰ ਦਾ ਸ਼ੁਰੂ ਸੋਚਦੇ ਸੀਗੇ ਇਹ ਮਤਲਬ ਬਹੁਤ ਥੋੜੇ ਸਮੇਂ ਦੇ ਵਿੱਚ ਆ ਕਰੋਨਾ ਵਾਇਰਸ ਤੋਂ ਪਹਿਲਾਂ ਇਹ 50-60 ਹਜ਼ਾਰ ਤੱਕ ਪਹੁੰਚ ਗਿਆ ਉਪਰੰਤ ਜਦੋਂ ਕਰੋਨਾ ਵਾਇਰਸ ਆ ਗਿਆ ਉਸ ਦੇ ਨਾਲ ਇਹ ਇੱਕਦਮ ਸਾਨੂੰ ਦੱਸਿਆ ਹੀ ਆ ਭਾਈ ਸਾਹਿਬ ਨੂੰ ਭਾਈ ਹਰਜਿੰਦਰ ਸਿੰਘ ਜੀ ਤੁਹਾਡੇ ਕੋਲ ਵੀ ਕੋਈ ਮਨ ਦੇ ਵਿੱਚ ਵਲਵਲੇ ਹੋਣਗੇ ਵੀ ਸੰਗਤ ਇਸ ਤਰੀਕੇ ਨਾਲ ਸਾਡਾ ਸਾਥ ਦੇ ਸਕਦੀ ਹੈ ਤੁਸੀਂ ਦੱਸੋ ਕਿ ਕਿਵੇਂ ਅਸੀਂ ਸਹਿਯੋਗ ਕਰ ਸਕਦੇ ਹਾਂ ਤੇ ਵੀਰ ਜੀ ਬੇਨਤੀ ਹੈ ਕਿ ਮੈਂ ਤੁਹਾਨੂੰ ਛੋਟੀਆਂ ਛੋਟੀਆਂ ਦੋ ਘਟਨਾਵਾਂ ਸੁਣਾਵਾਂਗਾ ਹਾਂਜੀ ਮੈਨੂੰ ਦੱਸਿਆ ਭਾਈ ਮਨਜੀਤ ਸਿੰਘ ਹੋਰਾਂ ਨੇ ਕਹਿੰਦੇ ਕਿ ਇੱਕ ਦਿਨ ਇੱਕ ਬੱਚੀ ਦਾ ਫੋਨ ਆਇਆ ਕਿ ਮੈਂ ਸੇਵਾ ਕਰਨਾ ਚਾਹੁੰਦੀ ਹਾਂ ਤੋ ਉੱਥੇ ਜਿਹੜਾ ਸੇਵਾਦਾਰ ਹੈ ਜਿਹੜਾ ਸਾਰਾ ਉੱਥੇ ਕੰਟਰੋਲ ਕਰਦਾ ਉਹ ਬਰਾੜ ਸਾਹਿਬ ਹੈ ਉਹਨਾਂ ਨੂੰ ਫੋਨ ਆਇਆ ਤੇ ਉਹ ਕਹਿੰਦੇ ਵੀ ਬੇਟਾ ਤੁਸੀਂ ਕਿੱਥੇ ਰਹਿੰਦੇ ਹੋ ਤੁਸੀਂ ਦੱਸੋ ਅਸੀਂ ਤੁਹਾਡੇ ਕੋਲ ਗੱਡੀ ਭੇਜ ਦਿੰਦੇ ਉਹ ਕਹਿੰਦੇ ਵੀ ਮੈਂ ਗੱਡੀ ਭੇਜਣ ਵਾਲਾ ਮੇਰੇ ਕੋਲ ਮੈਂ ਇੰਨੀ ਸੇਵਾ ਨਹੀਂ ਕਰ ਸਕਦੀ ਫਿਰ ਵੀ ਤੁਸੀਂ ਭੇਜ ਦਿਓ ਬੰਦੇ ਜਦੋਂ ਬੰਦਾ ਉੱਥੇ ਗਿਆ ਪਰ ਸੱਚ ਜਾਣੇ ਉਹਨੇ 2 ਕਿਲੋ ਆਟਾ ਔਰ 1 ਕਿਲੋ ਦਾਲ ਉਹ ਦਿੱਤੀ ਕਹਿਣ ਲੱਗੀ ਜੀ ਮੈਂ ਰਸੋਈ ਚ ਪਾਉਣਾ ਚਾਹੁੰਦੀ ਹਾਂ ਤੇ ਮੇਰਾ ਹਿੱਸਾ ਪਾਓ ਔਰ ਉੱਥੇ ਜਦੋਂ ਲੈ ਕੇ ਆਏ ਤਾਂ ਗੁਰਸਿੱਖ ਇੰਨੇ ਖੁਸ਼ ਹੋਏ ਸਮਝ ਗਏ ਨਾ ਮੇਰੀ ਗੱਲ ਜੀ ਸੰਗਤ ਵੀ ਸਮਝ ਗਈ ਹੋਏਗੀ ਕਿਸੇ ਨੂੰ ਇਹ ਪੁੱਛਣ ਦੀ ਲੋੜ ਨਹੀਂ ਵੀ ਅਸੀਂ ਹਿੱਸਾ ਕਿਵੇਂ ਬਣੀਏ ਕਿੰਨਾ ਪਾਈਏ ਤੁਸੀਂ ਉੱਥੇ ਜਿੰਨਾ ਕਿੰਨਾ ਹਿੱਸਾ ਪਾਉਣਾ ਤੁਸੀਂ ਔਰ ਬਹੁਤ ਸਾਰੇ ਐਸੇ ਗੁਰਸਿੱਖ ਮੈਂ ਮੇਰੇ ਤਾਂ ਲੂੰ ਕੰਢੇ ਖੜੇ ਹੋ ਜਾਂਦੇ ਜਦੋਂ ਮੈਂ ਇਹੋ ਜਿਹੀ ਕੋਈ ਗੱਲ ਕਰਦਾ ਔਰ ਉੱਥੇ ਜਾ ਕੇ ਜਦੋਂ ਜਾਂਦੇ ਆ ਉਹ ਪੁੱਛਦੇ ਆ ਵੀ ਅਸੀਂ ਕੀ ਕਰੀਏ ਕਿੱਥੋਂ ਸ਼ੁਰੂ ਕਰੀਏ ਉਹ ਕਹਿੰਦੇ ਜੀ ਤੁਸੀਂ ਜਿੱਥੋਂ ਸ਼ੁਰੂ ਕਰਨਾ ਉੱਥੇ ਕਰ ਲਓ ਕਈ ਐਸੇ ਪਰਿਵਾਰ ਵੀ ਆਏ ਜਿਹੜੇ ਕਹਿੰਦੇ ਜੀ ਅਸੀਂ ਲੰਗਰ ਦੀ ਸੇਵਾ ਕਰਨੀ ਚਾਹੁੰਦੇ ਹਾਂ ਤੇ ਰਸ ਦੇਣੀ ਚਾਹੁੰਦੇ ਹਾਂ ਤੇ ਅਸੀਂ ਕਿਵੇਂ ਕਰੀਏ ਅਸੀਂ ਆਪ ਵੀ ਲੰਗਰ ਬਣਾ ਸਕਦੇ ਹਾਂ ਫਿਰ ਉਹਨਾਂ ਨੂੰ ਸੇਵਾਦਾਰ ਇਹ ਕਹਿੰਦੇ ਆ ਵੀ ਤੁਸੀਂ ਆ ਕੇ ਆਪ ਲੰਗਰ ਤਿਆਰ ਕਰਨਾ ਆਪ ਕਰੋ ਜੇ ਤੁਸੀਂ ਰਸ ਦੇਣੀ ਹੈ ਸਾਨੂੰ ਕਹੋ ਅਸੀਂ ਤਿਆਰ ਕਰ ਦਿੰਦੇ ਹਾਂ ਤੁਸੀਂ ਆਪ ਵਰਤਾ ਕੇ ਆਓ ਤੁਸੀਂ ਆਪ ਹੱਥੀਂ ਸੇਵਾ ਕਰਕੇ ਆਓ ਐਸੇ ਬਹੁਤ ਸਾਰੇ ਪਰਿਵਾਰ ਹਨ ਜਿਹੜੇ ਉੱਥੇ ਆਉਂਦੇ ਹਨ ਔਰ ਰਸਦ ਲੈ ਕੇ ਆਉਂਦੇ ਹਨ ਲੰਗਰ ਤਿਆਰ ਕਰਦੇ ਹਨ ਨਾਲ ਆਪ ਵਰਤਾ ਕੇ ਬਹੁਤ ਸੋ ਇਸ ਕਰਕੇ ਕੋਈ ਵਿਸ਼ੇਸ਼ਤਾ ਨਹੀਂ ਰੱਖੀ ਕਿ ਤੁਸੀਂ ਸਾਡੇ ਮੈਂਬਰ ਬਣੋ ਜੀ ਤੁਸੀਂ ਆਪ ਫਾਰਮ ਭਰੋ ਜੀ ਕੋਈ ਫਾਰਮ ਭਰਨ ਦੀ ਲੋੜ ਨਹੀਂ ਕੋਈ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਤੁਸੀਂ ਖੁਦ ਜਾਓ ਨੰਬਰ ਤੁਹਾਡੇ ਕੋਲ ਹੈ ਫੋਨ ਕਰੋ ਤੁਸੀਂ ਜਿਵੇਂ ਵੀ ਤੁਹਾਡਾ ਦਿਲ ਕਰਦਾ ਕੋਈ ਜ਼ਰੂਰੀ ਨਹੀਂ ਕਿ ਅਸੀਂ ਲੱਖਾਂ ਦੇਈਏ ਤੇ ਉੱਥੇ ਸੇਵਾ ਹੋਏਗੀ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੱਤੀ ਵੀ ਬੱਚੀ ਨੇ 2 ਕਿਲੋ ਆਟਾ ਤੇ 1 ਕਿਲੋ ਦਾਲ ਦਿੱਤੀ ਔਰ ਸਾਡੇ ਵਾਸਤੇ ਉਹ ਬਹੁਤ ਵੱਡੀ ਗੱਲ ਹੈ ਮੈਂ ਵੀ ਮੱਖਣ ਸਿੰਘ ਪਰਿਵਾਰ ਚਲਾਉਣ ਦੇ ਲਈ ਕਾਰਜ ਕਰਨ ਦੇ ਲਈ ਮੈਂ ਸ਼ੁਰੂ ਤੋਂ 90 ਦੇ ਵਿੱਚ ਇੱਥੇ ਆਇਆ ਸੀ ਤੇ ਸ਼ੁਰੂ ਤੋਂ ਮੇਰਾ ਆਪਣਾ ਟਰੱਕ ਦਾ ਕੰਮ ਆ ਪਹਿਲਾਂ ਇੱਕ ਸੀ ਫਿਰ ਦੇਖੋ ਮੈਂ ਇਸ ਕਰਕੇ ਪੁੱਛਿਆ ਦੇਖੋ ਹੈ ਨਾ
ਹਰ ਮਹਿਕਮੇ ਦੇ ਕਾਰਜ ਕਰਨ ਵਾਲੇ ਵਿਅਕਤੀ ਤੁਹਾਡੇ ਨਾਲ ਜੁੜੇ ਨੇ ਅਤੇ ਇਹ ਆਪਣੇ ਆਪ ਦੇ ਵਿੱਚ ਇੱਕ ਵਿਲੱਖਣਤਾ ਹੈ। ਬਹੁਤ ਵਧੀਆ ਲੱਗਿਆ ਮੈਨੂੰ ਇਹ ਗੱਲ ਜਾਣ ਕੇ, ਮੈਨੂੰ ਤੁਹਾਡੇ ਕਾਰਜ ਬਾਰੇ ਨਹੀਂ ਸੀ ਪਤਾ। ਮੈਂ ਤੁਹਾਨੂੰ ਬੇਨਤੀ ਕਰਾਂ, ਤੁਸੀਂ ਉੱਥੇ ਜਦੋਂ ਇਹਨਾਂ ਨੂੰ ਇੱਥੇ ਵੀ, ਕਿਉਂਕਿ ਇੱਥੇ ਵੀ ਸੇਵਾ ਕਰਦੇ ਆ ਨਾ, ਹਾਂਜੀ, ਇੱਥੇ ਤੁਸੀਂ ਇਹਨਾਂ ਨੂੰ ਰਸੋਈ 'ਚ ਸੇਵਾ ਕਰਦੇ ਦੇਖੋਗੇ, ਉੱਥੇ ਡਾਕਟਰ ਸਾਹਿਬ ਵਰਗੇ ਵੀ ਸੇਵਾ ਕਰ ਰਹੇ ਹੈ, ਉੱਥੇ ਛੋਟੀ ਜੌਬ ਵਾਲਾ ਵੀ ਸੇਵਾ ਕਰ ਰਿਹਾ, ਔਰ ਕਿਸੇ ਨੂੰ ਇਹ ਨਹੀਂ ਪਤਾ ਕਿ ਇਹ ਬੰਦਾ ਜਿਹੜਾ ਬਹੁਤ ਵੱਡਾ, ਇਹ ਬੰਦਾ ਬਹੁਤ ਛੋਟਾ, ਕਿਸੇ ਤਰ੍ਹਾਂ ਦਾ ਨਹੀਂ। ਉੱਥੇ ਸਿਰਫ ਇੱਕ ਸੇਵਾਦਾਰ ਜਾਣਿਆ ਜਾਂਦਾ, ਉੱਥੇ ਹਜ਼ਾਰਾਂ ਵੀ ਦੇਣ ਵਾਲੇ ਹਨ, ਉੱਥੇ ਇੱਕ ਰੁਪਈਆ ਦੇਣ, ਇੱਕ ਡਾਲਰ ਦੇਣ ਵਾਲੇ ਵੀ ਹਨ, ਔਰ ਕਿਸੇ ਦਾ ਪਤਾ ਨਹੀਂ ਲੱਗਦਾ ਕਿ ਕਿੰਨਾ ਕੁ ਅਮੀਰ ਹੈ। ਕਾਫਲਾ ਬਣ ਗਿਆ ਸਾਰੇ ਸਿੱਖਾਂ, ਇਸ ਕਾਫਲੇ ਦੇ ਵਿੱਚ ਕਿਸੇ ਨੂੰ ਵੀ ਵਡਿਆਉਣ ਵਾਸਤੇ ਕਿ ਕਿਸੇ ਨੇ $10,000 ਦਿੱਤਾ ਜਾਂ $1,00,000 ਦਿੱਤਾ, ਤੇ ਆਓ ਜੀ ਤੁਹਾਨੂੰ ਸਰੂਪਾ ਦੇਈਏ, ਤੁਹਾਡਾ ਨਾਂ ਅਨਾਊਂਸ ਕਰੀਏ। ਬਹੁਤ ਵਧੀਆ, ਇਸ ਤਰ੍ਹਾਂ ਕੁਛ ਨਹੀਂ ਹੈ ਜੀ। ਠੀਕ ਹੈ, ਇੱਥੇ ਤੱਕ ਵੀ ਭਾਈ ਮਨਜੀਤ ਸਿੰਘ ਜੀ ਇਸੇ ਕਰਕੇ ਬਾਹਰ ਸਾਹਮਣੇ ਨਹੀਂ ਆਉਂਦੇ, ਉਹ ਕਹਿੰਦੇ ਯਾਰ ਮੈਂ ਅੱਗੇ ਜਾਵਾਂਗਾ, ਸਾਹਮਣੇ ਜਾਵਾਂਗਾ, ਲੋਕੀ ਕਹਿਣਗੇ ਅੱਛਾ ਇਹ ਭਾਈ ਮਨਜੀਤ ਸਿੰਘ ਹੈ, ਮੇਰੀ ਈਗੋ ਵਧੇਗੀ। ਤੁਸੀਂ ਜਿਹੜੀ ਗੱਲ ਪੁੱਛ ਰਹੇ ਸੀ ਨਾ, ਬਿਲਕੁਲ, ਇਹ ਸਾਰੇ ਗੁਰਮੁਖ ਪਿਆਰੇ ਡਰਦੇ ਹਨ ਕਿ ਸਾਡੇ ਅੰਦਰ ਕਿਤੇ ਇਹ ਨਾ, ਬੜੇ ਵੱਡੇ ਕਹਿਣ ਦਾ ਮਤਲਬ ਪ੍ਰਧਾਨ ਕੋਈ ਨਹੀਂ ਹੈਗਾ, ਸਾਰੇ ਪ੍ਰਧਾਨ ਨੇ ਨਾ, ਕੋਈ ਪ੍ਰਧਾਨ ਨਹੀਂ। ਅੱਛਾ ਚਲੋ, ਇੱਥੇ ਅਸੀਂ ਇੱਕ ਵਕਫੇ ਲਈ ਰੁਕਦੇ ਹਾਂ, ਉਸ ਤੋਂ ਬਾਅਦ ਮੈਂ ਪੁੱਛਾਂਗਾ ਤੁਹਾਡੇ ਕੋਲੋਂ ਸਾਰੀਆਂ ਗੱਲਾਂ ਹੋਰ ਜਿਹੜੀਆਂ ਰਹਿ ਗਈਆਂ, ਅਤੇ ਵਕਫੇ ਤੋਂ ਬਾਅਦ ਪਰਤਦੇ ਹਾਂ ਜਲਦੀ, ਅਤੇ ਜਾਣਾਂਗੇ ਭਾਈ ਹਰਜਿੰਦਰ ਸਿੰਘ ਅਤੇ ਭਾਈ ਮੱਖਣ ਸਿੰਘ ਹੋਰਾਂ ਕੋਲੋਂ ਕਿ ਲੰਗਰ ਸੇਵਾ ਸੁਸਾਇਟੀ ਕਿਹਦੇ ਨਾਮ 'ਤੇ ਹੈ, ਕੌਣ ਕਿਹਦੇ ਨਾਮ 'ਤੇ ਲਿਖਤ ਪੜ੍ਹਤ ਹੈ, ਕਿਵੇਂ ਚੱਲਦੀ ਹੈ ਅੱਗੇ, ਅਤੇ ਉਹਦੇ ਬਾਰੇ ਜਾਣਾਂਗੇ। ਦੇਖਦੇ ਰਹੋ ਇਸੇ ਤਰ੍ਹਾਂ ਜਸ ਪੰਜਾਬੀ। ਵਕਫੇ ਤੋਂ ਬਾਅਦ ਤੁਹਾਡਾ ਅੱਜ ਦੇ ਮੁੱਦੇ, ਸਾਡਾ ਜਿਹੜਾ ਖਾਸ ਪ੍ਰੋਗਰਾਮ ਹੈ ਉਹਦੇ 'ਚ ਇੱਕ ਵਾਰ ਫਿਰ ਤੋਂ ਮੈਂ ਜੀਆਂ ਇਹਨੂੰ ਕਹਿੰਦਾ ਸਾਰਿਆਂ ਦਾ ਸਵਾਗਤ ਹੈ। ਭਾਈ ਹਰਜਿੰਦਰ ਸਿੰਘ ਜੀ ਅਤੇ ਗੁਰੂ ਰਾਮਦਾਸ ਲੰਗਰ ਸੇਵਾ ਸੁਸਾਇਟੀ ਦੇ ਜਿਹੜੇ ਹੋਰ ਗੁਰਮੁਖ ਪਿਆਰੇ ਹੈ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਲੰਗਰ ਦੀ ਜਿਹੜੀ ਮਹਾਨਤਾ ਹੈ ਉੱਭਰ ਕੇ ਸਾਹਮਣੇ ਆਉਂਦੀ ਹੈ ਸਾਡੇ ਉਦੋਂ ਉਦੋਂ ਜਦੋਂ ਜਦੋਂ ਕੋਈ ਨਾ ਕੋਈ ਕਹਿਰ ਕਿਤੇ ਹੁੰਦਾ ਜਾਂ ਵਿਪਤਾ ਆਉਂਦੀ ਹੈ ਸਾਡੇ 'ਤੇ, ਸਮਾਜ ਦੇ ਉੱਤੇ, ਸੁਸਾਇਟੀ ਦੇ ਉੱਤੇ, ਤਾਂ ਸਿੱਖ ਗੁਰਮੁਖ ਪਿਆਰੇ ਨੇ ਜਿਹੜੇ ਬਿਨਾਂ ਕਿਸੇ ਜਾਤ, ਬਿਨਾਂ ਕਿਸੇ ਰੰਗ, ਨਸਲ, ਬਿਨਾਂ ਕਿਸੇ ਮੁਲਕ ਦੇ ਭੇਦਭਾਵ ਤੋਂ ਅੱਗੇ ਹੋ ਕੇ ਗੁਰੂ ਦੀ ਕਿਰਪਾ ਦੇ ਨਾਲ ਬਿਲਕੁਲ ਉਸੇ ਤਰ੍ਹਾਂ ਦੇ ਸੱਚੇ ਸਾਬਤ ਸੂਰਤ ਬਣ ਕੇ ਅੱਗੇ ਆਉਂਦੇ ਨੇ। ਭਾਈ ਹਰਜਿੰਦਰ ਸਿੰਘ ਅਤੇ ਡਾਕਟਰ ਜਤਿੰਦਰ ਸਿੰਘ ਪਰੂਥੀ ਸਾਡੇ ਨਾਲ ਮੌਜੂਦ ਨੇ। ਮੈਂ ਇੱਕ ਵਾਰ ਫਿਰ ਦੋਵਾਂ ਜਿਹੜੇ ਸਾਡੇ ਪਤਵੰਤੇ ਨੇ, ਸਾਡੇ ਲਈ ਤਾਂ ਮਹਾਨ ਨੇ, ਦੋਵਾਂ ਦਾ ਇੱਕ ਵਾਰ ਫਿਰ ਸਵਾਗਤ ਕਰਦਾ। ਭਾਈ ਹਰਜਿੰਦਰ ਸਿੰਘ ਜੀ, ਲੰਗਰ ਸੇਵਾ ਸੁਸਾਇਟੀ ਜਿਹੜਾ ਹੈ ਨਾ, ਕੋਈ ਵਿਅਕਤੀ ਜਦੋਂ ਸੇਵਾ ਕਰਦਾ, ਕਿਉਂਕਿ ਬਹੁਤ ਸਾਰੇ ਜਿਹੜੇ ਜਿੱਥੇ ਗੁਰਮੁਖ ਪਿਆਰਿਆਂ ਦਾ ਮਨ ਉਮੜਦਾ ਸੇਵਾ ਕਰਨ ਦੇ ਲਈ, ਕੁਛ ਨਕਾਰਾਤਮਕ ਸੋਚ ਵਾਲੇ ਜਿਹੜੇ ਵੀਰ ਨੇ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ ਹੈਗਾ, ਉਹ ਫਿਰ ਕੁਛ ਹੋਰ ਤਰ੍ਹਾਂ ਦੀ ਗੱਲ ਵਿੱਚੋਂ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹਨਾਂ ਦੇ ਲਈ ਮੈਂ ਸਵਾਲ ਕਰਦਾ ਕਿ ਇਹ ਲੰਗਰ ਸੇਵਾ ਸੁਸਾਇਟੀ ਕਿਹਦੇ ਨਾਮ 'ਤੇ ਤੁਸੀਂ ਰਜਿਸਟਰ ਕਰਾਈ ਹੈ, ਤਾਂ ਕਿ ਉਹਨਾਂ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਇਹ ਕਿਸੇ ਦੀ ਨਿੱਜੀ ਜਾਇਦਾਦ ਨਹੀਂ ਹੈ। ਇਹ ਗੁਰੂ ਰਾਮਦਾਸ ਜੀ ਦੇ ਨਾਂ 'ਤੇ ਹੀ ਹੈ ਜੀ। ਵਾਹਿਗੁਰੂ ਵਾਹਿਗੁਰੂ ਵਾਹ ਜੀ ਵਾਹ, ਕਿਸੇ ਨਿੱਜੀ ਕਿਸੇ ਬੰਦੇ ਦੇ ਨਾਂ 'ਤੇ, ਹਾਲਾਂਕਿ ਉਹ ਜਿਹੜੀ ਜ਼ਮੀਨ ਹੈ ਉਹ ਭਾਈ ਮਨਜੀਤ ਸਿੰਘ ਹੋਰਾਂ ਦੀ ਹੈ ਜੀ, ਪਰ ਉਹਨਾਂ ਨੇ ਵੀ ਗੁਰੂ ਸਾਹਿਬ ਨੂੰ ਸਮਰਪਣ ਹੋ ਕੇ ਸਭ ਕੁਛ ਕੀਤਾ ਜੀ। ਗੁਰੂ ਸਾਹਿਬ ਉਹਨਾਂ ਦੀ ਆਪਣੀ ਨਿੱਜੀ ਜ਼ਮੀਨ ਹੈ, ਉਹ ਨਿੱਜੀ ਜਾਇਦਾਦ ਹੈ, ਨਿੱਜੀ ਜ਼ਮੀਨ। ਭਾਈ ਮਨਜੀਤ ਸਿੰਘ ਹੋਰੀ ਪਿਛੋਕੜ ਵਿੱਚ ਹੁਸ਼ਿਆਰਪੁਰ ਦੇ ਹੀ ਰਹਿਣ ਵਾਲੇ। ਠੀਕ ਹੈ, ਠੀਕ ਹੈ ਜੀ। ਔਰ ਉਹਨਾਂ ਨੇ ਸਾਰਾ ਹੀ ਗੁਰੂ ਸਾਹਿਬ ਨੂੰ ਸਮਰਪਣ ਕਰ ਦਿੱਤਾ, ਜੋ ਵੀ ਉੱਥੇ ਉਹਨਾਂ ਦਾ ਸੀਗਾ ਕੁਛ। ਫਿਰ ਤਾਂ ਸਵਾਲ ਹੀ ਮੁੱਕ ਗਿਆ, ਗੱਲ ਹੀ ਖਤਮ ਹੋ ਗਈ ਹੈ, ਹੈ ਨਾ। ਹਾਂਜੀ ਹਾਂਜੀ। ਮੈਂ ਸ਼ੁਰੂ ਵਿੱਚ, ਮੇਰਾ ਖਿਆਲ ਪਿਛਲੀ ਵਾਰੀ ਦੱਸਿਆ ਸੀਗਾ, ਸ਼ੁਰੂ 'ਚ ਮੈਂ ਦੱਸਣਾ ਚਾਹੁੰਦਾ ਸੀ, ਡਾਕਟਰ ਸਾਹਿਬ ਹੋਰਾਂ ਨੇ ਵੀ ਦੱਸਿਆ ਸੀ ਕਿ ਸ਼ੁਰੂ 'ਚ ਜਿਹੜਾ ਅੰਦਾਜ਼ਾ ਸੀਗਾ ਕਿ 40-50 ਲੱਖ ਰੁਪਇਆ ਲਾ ਕੇ ਰਸੋਈ ਤਿਆਰ ਕਰ ਦਿਆਂਗੇ, ਤੇ ਵਿੱਚੋਂ ਸ਼ੁਰੂ ਹੋ ਜਾਏਗਾ। ਠੀਕ ਹੈ, ਇੱਕ ਵਾਰ ਹੈਰਾਨ ਹੋਵੋਗੇ ਜਿਸ ਦਿਨ, ਹਾਂ ਜਿਸ ਦਿਨ ਓਪਨਿੰਗ ਹੋਈ ਸੀ ਉਸ ਦਿਨ ਮੈਂ ਭਾਈ ਮਨਜੀਤ ਸਿੰਘ ਨੂੰ ਪੁੱਛਿਆ ਵੀ ਸਾਰਾ ਮਸ਼ੀਨ ਦਾ ਖਰਚਾ ਪਾ ਕੇ, ਸਾਰਾ ਖਰਚਾ ਪਾ ਕੇ ਕਿੰਨਾ ਕੁ ਖਰਚ ਹੋ ਗਿਆ, ਤੇ ਤੁਸੀਂ ਹੈਰਾਨ ਹੋਵੋਗੇ, ਸੰਗਤ ਵੀ ਹੈਰਾਨ ਹੋਵੇਗੀ, 9 ਕਰੋੜ ਰੁਪਇਆ ਲੱਗਿਆ ਸੀਗਾ। ਔਰ 9 ਕਰੋੜ ਰੁਪਇਆ ਕਿੱਥੋਂ ਆਇਆ ਇਸਦਾ ਕਿਸੇ ਨੂੰ ਨੀ ਪਤਾ। ਤੁਸੀਂ ਭਾਈ ਮਨਜੀਤ ਸਿੰਘ ਹੋਰਾਂ ਨੂੰ ਵੀ ਪੁੱਛੋਗੇ ਨਾ
ਤੇ ਉਹ ਕਹਿਣਗੇ ਵੀ ਮੈਨੂੰ ਤਾਂ ਪਤਾ ਨਹੀਂ ਗੁਰੂ ਰਾਮਦਾਸ ਜੀ ਜਾਣਾ। ਅੱਛਾ ਇੱਕ ਸਵਾਲ, ਸਿੱਖ ਦਾ ਸਿਦਕ ਵੀ ਹੈ, ਸਿੱਖ ਦਾ ਭਰੋਸਾ ਵੀ ਹੈ, ਔਰ ਮੈਂ ਸਿੱਖਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਅੱਜ ਕੱਲ੍ਹ ਕਈ ਵਾਰੀ ਨਾ ਭਰੋਸੇ 'ਤੇ ਤਰਕ ਕੀਤੀ ਜਾਂਦੀ ਹੈ, ਭਰੋਸੇ 'ਤੇ ਤਰਕ ਨਹੀਂ ਕਰਨੀ ਚਾਹੀਦੀ। ਭਰੋਸੇ ਬਗੈਰ ਤੁਸੀਂ ਨਾ ਰਾਤ ਨੂੰ ਸੌ ਸਕਦੇ ਹੋ, ਭਰੋਸੇ ਤੋਂ ਬਗੈਰ ਨਾ ਤੁਸੀਂ ਰੋਟੀ ਖਾ ਸਕਦੇ ਹੋ, ਭਰੋਸੇ ਤੋਂ ਬਗੈਰ ਨਾ ਤੁਸੀਂ ਕੰਮ 'ਤੇ ਜਾ ਸਕਦੇ ਹੋ। ਭਰੋਸਾ ਹੈ ਤਾਂ ਸਭ ਕੁਛ ਹੈ, ਜ਼ਿੰਦਗੀ ਹੈ, ਭਰੋਸਾ ਤਾਂ ਗੁਰੂ ਗ੍ਰੰਥ ਸਾਹਿਬ ਚੋਂ ਮਿਲਣਾ ਜੀ ਫਿਰ ਆਪਾਂ ਨੂੰ, ਤੇ ਭਰੋਸਾ ਮਿਲਣਾ ਗੁਰੂ ਗ੍ਰੰਥ ਸਾਹਿਬ ਚੋਂ ਮਿਲਣਾ। ਤੇ ਮੈਂ ਤੁਹਾਨੂੰ, ਹਾਂ ਮੈਂ ਤੁਹਾਨੂੰ ਸਵਾਲ ਇੱਕ ਕਰਦਾ ਜਿਹੜਾ ਜਿਹਦਾ ਜਵਾਬ ਹੈ ਤੁਹਾਡੇ ਤੋਂ ਚੱਲ ਕੇ ਡਾਕਟਰ ਸਾਹਿਬ ਵੱਲ ਆ ਜਾਣਾ ਆਪਣੇ ਆਪ ਹੀ। ਸਵਾਲ ਇਹ ਹੈ ਕਿ ਬਹੁਤ ਸਾਰੇ ਥਾਵਾਂ ਦੇ ਉੱਤੇ ਮੈਂ ਨਿੱਜੀ ਤੌਰ ਦੇ ਉੱਤੇ ਵੀ ਦੇਖਿਆ ਕਿ ਲੰਗਰ ਜਿੱਥੋਂ ਮਿਲਦਾ ਲੋਕ ਲੈ ਲੈਂਦੇ ਨੇ, ਘਰ ਉਹਨਾਂ ਦੇ ਭਰੇ ਹੁੰਦੇ ਨੇ, ਢਿੱਡ ਵੀ ਭਰੇ ਹੁੰਦੇ ਨੇ, ਫਿਰ ਉਹ ਲੰਗਰ ਦੀ ਬੇਅਦਬੀ ਹੁੰਦੀ ਹੈ ਕਿਤੇ ਕਿਤੇ, ਮੈਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਟੀਵੀ ਦੇ ਉੱਤੇ ਵੀ ਦੇਖਿਆ ਅਸੀਂ, ਠੀਕ ਹੈ ਨਾ ਜੀ। ਅਤੇ ਉਹਦੇ ਬਾਰੇ ਤੁਸੀਂ ਤਾਂ ਪਹਿਲਾਂ ਹੀ ਜਾਣਕਾਰੀ ਦੇ ਦਿੱਤੀ ਕਾਫੀ ਕਿ ਪੂਰੇ ਜਦੋਂ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਹੀ ਲੰਗਰ ਛਕਾਇਆ ਜਾਂਦਾ। ਇਹਦੇ 'ਚ ਕੁਛ ਅਸੀਂ ਦੇਖਦੇ ਹਾਂ ਕਿ ਬਿਮਾਰ ਵੀ ਹੁੰਦੇ ਨੇ ਲੋਕ, ਠੀਕ ਹੈ ਨਾ ਜੀ, ਅਤੇ ਉਹਨਾਂ ਬਾਰੇ ਵੀ ਤੁਸੀਂ ਕੋਈ ਉਪਰਾਲਾ ਕਰ ਰਹੇ ਹੋ? ਸ਼ੁਰੂ ਚ ਜਿਹੜਾ ਸਾਡਾ ਆਈਡੀਆ ਵਿਚਾਰ ਇਹੀ ਸੀਗਾ ਵੀ ਅਸੀਂ ਹੋਸਪਿਟਲ ਪੇਸ਼ੈਂਟਸ ਵਾਸਤੇ ਖਾਣਾ ਲੰਗਰ ਭੇਜੀਏ। ਉਸ ਤੋਂ ਬਾਅਦ ਜਦੋਂ ਲੰਗਰ ਜਾਣਾ ਸ਼ੁਰੂ ਹੋਇਆ ਫਿਰ ਪਤਾ ਲੱਗਿਆ ਵੀ ਪੇਸ਼ੈਂਟਸ ਨਹੀਂ ਸਿਰਫ ਉਹਨਾਂ ਦੇ ਰਿਸ਼ਤੇਦਾਰ, ਹੋਰ ਵੀ ਜਿਹੜੇ ਕੋਈ ਆਏ ਹੁੰਦੇ ਨਾਲ, ਉਹਨਾਂ ਨੂੰ ਵੀ ਖਾਣ ਦੀ ਜ਼ਰੂਰਤ ਹੈ, ਕੋਈ ਕਿਤੋਂ ਦੂਰੋਂ ਆਇਆ ਹੋਸਪਿਟਲ 'ਚ ਆਇਆ। ਫਿਰ ਅਸੀਂ ਹੁਣ ਇਹ ਸੋਚਿਆ ਵੀ ਉਹ ਤਾਂ ਲੰਗਰ ਚੱਲੇਗਾ ਹੀ, ਫਿਰ ਹੁਣ ਪੇਸ਼ੈਂਟਸ ਵਾਸਤੇ ਪਲੈਨ ਇਹ ਹੈ ਕਿ ਅਸੀਂ ਉਹਨਾਂ ਵਾਸਤੇ ਜਿਹੜਾ ਖਾਸ ਲੰਗਰ ਤਿਆਰ ਕੀਤਾ, ਜਿਵੇਂ ਆਪਣੀ ਵੈਸਟਰਨ ਕੰਟਰੀਜ਼ ਦੇ ਵਿੱਚ ਹੋਸਪਿਟਲਸ ਦੇ ਵਿੱਚ ਫੂਡ ਹੁੰਦਾ, ਦੈਟ ਇਜ਼ ਸਮ ਟਾਈਮ ਇਟ ਯੂ ਨੋ ਵਿੱਚ ਨਮਕ ਘੱਟ ਹੈ ਉਹਨੂੰ ਜ਼ਰੂਰਤ ਹੈ, ਜਾਂ ਉਹ 'ਚ ਚੀਨੀ ਘੱਟ ਹੈ, ਜਿਸ ਤਰ੍ਹਾਂ ਦੇ ਮਰੀਜ਼ਾਂ ਦੀ ਬਲੈਂਡ ਡਾਟ ਉਹਨਾਂ ਨੂੰ ਚਾਹੀਦੀ ਹੈ, ਉਹ ਅਸੀਂ ਉਹ ਪ੍ਰੋਜੈਕਟ ਹੁਣ ਨੈਕਸਟ ਸੋਚ ਰਹੇ ਹਾਂ ਵੀ ਇਟ ਇਜ਼ ਆਲਮੋਸਟ ਰੈਡੀ ਕਿ ਅਸੀਂ ਉਹ ਟ੍ਰੇਸ ਬਣਾ ਕੇ ਮਰੀਜ਼ਾਂ ਵਾਸਤੇ ਅਲੱਗ ਭੇਜੀਏ ਫੂਡ, ਕਿ ਜਿਹੜਾ ਪੇਸ਼ੈਂਟ ਦੇ ਵਿੱਚ ਹੋਸਪਿਟਲ ਜਿਹੜੇ ਐਡਮਿਟ ਨੇ ਉਹਨਾਂ ਨੂੰ ਜਿਹੜਾ ਉਹ ਖਾਣਾ ਜਿਹੜਾ ਪੌਸ਼ਟਿਕ ਆਹਾਰ ਮਿਲੇ ਉਹਨਾਂ ਦੀ ਬਿਮਾਰੀ ਦੇ ਮੁਤਾਬਕ। ਉਹ ਤਾਂ ਬਿਲਕੁਲ ਉਹਦੇ ਵਿੱਚ ਤੁਸੀਂ ਇਹ ਹੀ ਨਹੀਂ ਕਹਿ ਸਕਦੇ ਵੀ ਕੋਈ ਵੇਸਟੇਜ ਹੋਏਗੀ ਜਾਂ ਕਿਸ ਤਰ੍ਹਾਂ, ਉਹ ਤਾਂ ਬਿਲਕੁਲ ਮਤਲਬ ਐਜ਼ ਦ ਨੰਬਰ ਆਫ ਪੇਸ਼ੈਂਟਸ ਸਕਦੇ ਉਨੇ ਪੇਸ਼ੈਂਟਸ ਵਾਸਤੇ ਹੀ ਫੂਡ ਟ੍ਰੇ ਪੈਕ ਹੋ ਕੇ ਜਾਏਗੀ। ਅਗਲਾ ਪ੍ਰੋਜੈਕਟ ਸਤਿਗੁਰੂ ਦਇਆ ਕਰਨ ਉਹ ਹੋਏ। ਤੁਸੀਂ ਕੋਈ ਇਹੋ ਜਿਹੀ ਕੋਈ ਗੱਲ ਚਲਾ ਰਹੇ ਹੋ, ਕੋਈ ਉਪਰਾਲਾ ਕਰਨ ਬਾਰੇ ਸੋਚ ਰਹੇ ਹੋ ਕਿ ਕੁਛ ਮਰੀਜ਼ਾਂ ਦਾ ਜਿਹੜੇ ਗੰਭੀਰ ਕਿਸਮ ਦੀਆਂ ਬਿਮਾਰੀਆਂ ਨਾਲ ਪੀੜਿਤ ਨੇ ਉਹਨਾਂ ਦਾ ਵੀ ਕੋਈ ਇਲਾਜ ਹੋ ਸਕੇ, ਜਾਂ ਉਹਨਾਂ ਨੂੰ ਦਵਾਈਆਂ ਬਾਰੇ ਕੁਛ ਕੋਈ ਕਿਸ ਤਰ੍ਹਾਂ ਦੀ ਰਾਹਤ ਮਿਲੇ? ਤੇ ਇੱਕ ਜਦੋਂ ਅਸੀਂ ਹੋਸਪਿਟਲ ਦੇ ਵਿੱਚ ਲੰਗਰ ਭੇਜਣਾ ਸ਼ੁਰੂ ਕੀਤਾ ਤੇ ਉੱਥੋਂ ਸਾਨੂੰ ਇਹ ਵੀ ਫਿਰ ਨਾਲ ਹੋਰ ਫਾਇਦਾ ਇਹ ਹੋਇਆ, ਮੀਨ ਸਾਡੀ ਸੋਚ ਹੈ ਨਾ ਵੀ ਇੱਦਾਂ ਸੇਵਾਦਾਰੀ ਸੋਚ ਹੁੰਦੀ ਵੀ ਇਹਨੂੰ ਕਿੱਧਰੋਂ ਫਾਇਦਾ ਹੋਵੇ, ਵੀ ਸਾਨੂੰ ਹੋਰ ਪੇਸ਼ੈਂਟਸ ਦਾ ਪਤਾ ਲੱਗਣਾ ਸ਼ੁਰੂ ਹੋਇਆ ਕਿ ਜਿਹੜੇ ਪੇਸ਼ੈਂਟਸ ਆ ਰਹੇ ਆ ਉਹਨਾਂ ਦੇ ਕੋਈ ਰਿਸੋਰਸਿਸ ਨਹੀਂ ਹੈਗੇ, ਕਿਸੇ ਕੋਲ ਕੋਈ ਫੈਮਿਲੀ ਦਾ ਇੱਕ ਮੈਂਬਰ ਹੈ ਜਿਹੜਾ ਉਹ ਸਿੱਖ ਹੋ ਗਿਆ ਤੇ ਉਹਨਾਂ ਕੋਲ ਉਹ ਰੁਜ਼ਗਾਰ ਉਹ ਹੀ ਚਲਾਉਂਦਾ ਹੈ ਨਾ, ਉਹ ਸਿੱਖ ਹੋ ਗਿਆ ਨਾ, ਉਹਨਾਂ ਕੋਲ ਫਿਰ ਰੁਜ਼ਗਾਰ ਦਾ ਸਾਧਨ ਹੈ ਤੇ ਖਾਣੇ ਪੀਣ ਦਾ ਵੀ ਸਾਧਨ ਨਹੀਂ, ਦਵਾਈਆਂ ਲੈਣ ਦਾ ਵੀ ਸਾਧਨ ਨਹੀਂ, ਤੇ ਇਸ ਤਰ੍ਹਾਂ ਕਈ ਕੇਸ ਅਸੀਂ ਫਿਰ ਗੁਰੂ ਦੀ ਦਇਆ ਨਾਲ ਉਹਨਾਂ ਵਾਸਤੇ ਫਿਰ ਬੈਕਗਰਾਉਂਡ ਚੈੱਕ ਕੀਤੀ ਗਈ ਕਿ ਉਹਨਾਂ ਨੂੰ ਖਾਸ ਜ਼ਰੂਰਤ ਹੈ, ਇਲਾਜ ਦੀ ਜ਼ਰੂਰਤ ਹੈ, ਉਹਨਾਂ ਵਾਸਤੇ ਇਲਾਜ ਦਾ ਪ੍ਰਬੰਧ ਕੀਤਾ ਗਿਆ, ਜੇ ਕਿਸੇ ਨੂੰ ਹੋਰ ਕਿਸੇ ਦੀ ਵੀ ਮਦਦ ਦੀ ਜ਼ਰੂਰਤ ਹੈ ਉਹਨਾਂ ਵਾਸਤੇ ਉਹ ਕੇਸ ਸਪੈਸ਼ਲ ਸਲੈਕਟ ਕੀਤੇ ਗਏ। ਉਹਨਾਂ ਫਿਰ ਹੋਰ ਦੈਨ ਸਾਨੂੰ ਫਿਰ ਹੋਰ ਪਤਾ ਲੱਗਿਆ ਵੀ ਕਿੰਨੀ ਜ਼ਿਆਦਾ ਜ਼ਰੂਰਤ ਹੈ, ਕਿੰਨੀ ਜ਼ਿਆਦਾ ਸੇਵਾ ਦੀ ਉੱਥੇ ਓਪਰਚੁਨਿਟੀ ਹੈ ਨਾ, ਉਸ ਦੇ ਕਰਕੇ ਅਸੀਂ ਫਿਰ ਅੱਗੋਂ ਸੋਚਿਆ ਵੀ ਹੁਣ ਇਹ ਵੀ ਪ੍ਰੋਜੈਕਟ ਕੀਤਾ ਜਾਏ ਅੱਗੋਂ ਕਿ ਜਿਹੜੇ ਲੋਕ ਸਿੱਖ ਨੇ ਉਹਨਾਂ ਨੂੰ ਦਵਾਈ ਦੀ ਜ਼ਰੂਰਤ ਹੈ, ਉਹਨਾਂ ਵਾਸਤੇ ਦਵਾਈਆਂ ਮੁਹੱਈਆ ਕਰਵਾਈਆਂ ਜਾਣ। ਅਤੇ ਜਲੰਧਰ ਭਾਈ ਮਨਜੀਤ ਸਿੰਘ ਜੀ ਨੇ ਗੱਲ ਕੀਤੀ ਹੈ ਡਿਪਟੀ ਕਮਿਸ਼ਨਰ ਸਾਹਿਬ ਨਾਲ ਹੋਰਾਂ ਨਾਲ ਵੀ ਕਿ ਦਵਾਈਆਂ ਜਿਹੜੀਆਂ ਕਿ ਬਹੁਤ ਮਹਿੰਗੀਆਂ ਜੀ, ਹੋਲਸੇਲ ਰੇਟ 'ਤੇ ਜਨੈਰਿਕ ਦਵਾਈਆਂ ਉਹ ਬੜੀਆਂ ਚੀਪ ਪ੍ਰਾਈਸ 'ਤੇ ਮਿਲ ਜਾਂਦੀਆਂ, ਦਰਸ਼ਕਾਂ ਲਈ ਸਾਡੇ
ਮੈਂ ਸੰਗਤ ਨੂੰ ਤਾਂ ਇਹੀ ਬੇਨਤੀ ਕਰਾਂਗਾ ਕਿ ਤੁਸੀਂ ਪਹਿਲਾਂ ਵੀ ਬੇਨਤੀ ਮੰਨੀ ਔਰ ਜਿੰਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਰਸੋਈ ਦੇ ਇਸ ਪਲੇਟਫਾਰਮ ਦੇ ਰਾਹੀਂ ਸੇਵਾਵਾਂ ਹੋਣੀਆਂ ਸੰਗਤ ਦੇ ਸਹਿਯੋਗ ਨਾਲ ਹੋਣੀਆਂ ਔਰ ਸੰਗਤ ਨੂੰ ਮੈਂ ਬੇਨਤੀ ਕਰਾਂਗਾ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਇੱਥੇ ਕੋਈ ਸੁਸਾਇਟੀ ਨਹੀਂ ਹੈ, ਜਿਹੜਾ ਵੀ ਇੱਥੇ ਸੇਵਾ ਕਰਦਾ ਹੈ ਉਹ ਹੀ ਮੈਂਬਰ ਹੈ, ਉਸੇ ਦੀ ਸੰਸਥਾ, ਉਸੇ ਦਾ ਇਹ ਲੰਗਰ ਦੀ ਸੇਵਾ। ਮੈਂ ਹਾਂ ਵਿੱਚ ਦੁਨੀਆਂ ਸੇਵ ਕਮਾਈਏ ਤਾਂ ਦਰਗਾਹ ਬੈਸਣ ਪਾਈਏ ਤੇ ਗੁਰੂ ਦਾ ਵਚਨ ਹੈ, ਕਿਉਂਕਿ ਕੋਈ ਵੀ ਤੁਸੀਂ ਸੇਵਾ ਕਰਦੇ ਹੋ, ਚਾਹੇ ਤੁਸੀਂ ਕਿਸੇ ਦੀ ਕਿਸੇ ਵੀ ਤਰ੍ਹਾਂ ਦੀ ਸੇਵਾ, ਕਿਸੇ ਨੂੰ ਤੁਸੀਂ ਕੱਪੜੇ ਦੇ ਦਿਓ, ਕਿਸੇ ਨੂੰ ਤੁਸੀਂ ਰੋਟੀ ਦੇ ਦਿਓ, ਤੇ ਮਨ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਖੁਸ਼ੀ ਹੁੰਦੀ ਹੈ। ਆਤਮਾ ਦਾ ਸੁੱਖ ਕਿਸੇ ਨੂੰ ਸੇਵਾ, ਕਿਸੇ ਦੀ ਸੇਵਾ ਕਰਕੇ ਹੈ, ਕਿਸੇ ਨੂੰ ਖੁਸ਼ੀ ਦੇ ਕੇ ਹੈ, ਕਿਸੇ ਨੂੰ ਹਾਸਾ ਦੇ ਕੇ ਹੈ। ਤੁਸੀਂ ਕਿਸੇ ਵੀ ਤਰ੍ਹਾਂ ਸੇਵਾ ਕਰੋ, ਤੁਸੀਂ ਸੱਚਮੁੱਚ ਤੁਸੀਂ ਇਹ ਮਤਲਬ ਗੁਰੂ ਦਾ ਜਿਹੜਾ ਵਾਕ ਹੈ ਉਹਨੂੰ ਸਾਬਤ ਕੀਤਾ ਤੁਸੀਂ ਗੁਰਮੁਖ ਪਿਆਰਿਆਂ ਨੇ ਕਿ ਗੱਲਾਂ ਨਾਲ ਯੋਗ ਨਹੀਂ ਹੁੰਦਾ, ਗੱਲੀ ਯੋਗ ਨਾ ਹੋਈ। ਬਿਲਕੁਲ ਗੱਲ ਗੱਲਾਂ ਨਾਲ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ, ਤੁਸੀਂ ਕਰਕੇ ਦਿਖਾਇਆ। ਬਿਲਕੁਲ ਮੈਂ ਕੁਛ ਨਹੀਂ ਕੀਤਾ, ਸਿੱਖ ਸੰਗਤਾਂ ਨੇ ਕੀਤਾ ਔਰ ਸੰਗਤਾਂ ਦਾ ਧੰਨਵਾਦ, ਔਰ ਮੈਂ ਜਸ ਪੰਜਾਬੀ ਦਾ ਮੈਂ ਵਿਸ਼ੇਸ਼ ਕਰਕੇ ਧੰਨਵਾਦ ਕਰਾਂਗਾ, ਕਿਉਂਕਿ ਸਾਨੂੰ ਉੱਥੇ ਸਾਡੀ ਮੀਡੀਆ ਤੇ ਕੋਈ ਗੱਲ ਕਰਦਾ ਹੀ ਨਹੀਂ, ਇੰਡੀਆ ਦੇ ਵਿੱਚ ਨਹੀਂ ਕਰਦੇ ਗੱਲ, ਸਾਨੂੰ ਨਹੀਂ ਕਰਦੇ ਜੀ, ਨਹੀਂ ਕਰਦੇ। ਤੁਹਾਡਾ ਖਾਸ ਕਰਕੇ ਮੈਂ ਧੰਨਵਾਦ ਕਰਦਾ ਔਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਬਾਹਰਲੇ ਜਿੰਨੇ ਵੀ ਗੁਰਸਿੱਖ ਬੈਠੇ ਹੋਏ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਹਨਾਂ ਨੇ ਬਹੁਤ ਵੱਡਾ ਹੁੰਗਾਰਾ ਦਿੱਤਾ ਤੇ ਇਹ ਸੇਵਾਵਾਂ ਹੋਈਆਂ। ਧੰਨਵਾਦ ਜੀ, ਫਿਰ ਆਪ ਜੀ ਦਾ, ਰਜਿੰਦਰ ਸਿੰਘ ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ। ਗੁਰੂ ਸਾਹਿਬ ਦਾ ਬਚਨ ਹੈ, ਭਾਈ ਸਾਹਿਬ ਨੇ ਉਹਦਾ ਗਾਇਨ ਵੀ ਬੜੇ ਸੁਲੇਟ ਤਰੀਕੇ ਨਾਲ ਕੀਤਾ। ਗੁਰ ਜੈਸਾ ਨਾਹੀ ਕੋ ਦੇਵ ਜਿਸ ਮਸਤਕ ਭਾਗ ਸੋ ਲਾਗਾ ਸੇ। ਜੀ ਭਾਈ ਸਾਹਿਬ ਬਹੁਤ, ਹਾਂਜੀ ਬਹੁਤ ਤੁਹਾਡਾ ਧੰਨਵਾਦ ਜੀ ਸਾਰਿਆਂ ਦਾ। ਮੈਂ ਮੱਖਣ ਸਿੰਘ ਹੋਰਾਂ ਦਾ ਵੀ ਧੰਨਵਾਦ ਕਰਦਾ, ਭਾਈ ਹਰਜਿੰਦਰ ਸਿੰਘ ਜੀ, ਭਾਈ ਜਤਿੰਦਰ ਸਿੰਘ ਜੀ ਤੇ ਮਨਜੀਤ ਸਿੰਘ ਜੀ ਜਿਹੜੇ ਨਹੀਂ ਦੇਖ ਰਹੇ ਪਰ ਪ੍ਰੋਗਰਾਮ ਦੇਖ ਰਹੇ ਹੋਣਗੇ, ਇੱਥੇ ਨਹੀਂ ਨੇ ਸਾਡੇ ਨਾਲ, ਪਰ ਉਹਨਾਂ ਦਾ ਵੀ ਮੈਂ ਸ਼ੁਕਰ ਗੁਜ਼ਾਰ ਹਾਂ ਬਹੁਤ ਬਹੁਤ, ਤੇ ਬਹੁਤ ਸ਼ੁਕਰੀਆ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਪ੍ਰੋਗਰਾਮ ਦੇਖ ਰਹੇ ਸੀ ਲੰਗਰ ਸੇਵਾ ਜਿਹੜੀ ਉਹਦੇ ਬਾਰੇ, ਤੇ ਸੇਵਾ ਦੇ ਰੰਗ ਲੋੜਵੰਦਾਂ ਨੂੰ ਲੰਗਰ ਤੇ ਭੰਡਾਰ, ਇਸ ਵਿਸ਼ੇ ਦੇ ਉੱਤੇ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ, ਡਾਕਟਰ ਜਤਿੰਦਰ ਸਿੰਘ ਪ੍ਰੋਥੀ ਤੇ ਸਰਦਾਰ ਮੱਖਣ ਸਿੰਘ ਹੋਰਾਂ ਨਾਲ ਗੱਲਬਾਤ ਕਰ ਰਹੇ ਸੀ। ਮੈਨੂੰ ਗੱਲਬਾਤ ਬਹੁਤ ਵਧੀਆ ਲੱਗੀ ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀ ਚੰਗੀ ਲੱਗੀ ਹੋਏਗੀ। ਸਾਰਿਆਂ ਤੋਂ ਮਾਫ਼ੀ ਮੰਗਦਾ ਮੈਂ ਹੱਥ ਜੋੜ ਕੇ ਕਿ ਤੁਹਾਡੀਆਂ ਮੈਂ ਕਾਲਾਂ ਨਹੀਂ ਲੈ ਸਕਿਆ ਅੱਜ, ਕਿਉਂਕਿ ਸਾਡੇ ਮਹਿਮਾਨ ਜ਼ਿਆਦਾ ਸਨ ਅਤੇ ਉਹ ਗੱਲ ਵਿੱਚ ਪੂਰੀ ਨਹੀਂ ਸੀ ਹੋਣੀ। ਸੋ ਸੋਮਵਾਰ ਮੈਂ ਤੁਹਾਡੀਆਂ ਕਾਲਾਂ ਲੈਣ ਲਈ ਪੂਰਾ ਦ੍ਰਿੜ ਸਾਰਿਆਂ ਦੀਆਂ ਕਾਲਾਂ ਲਵਾਂਗੇ। ਬਹੁਤ ਬਹੁਤ ਧੰਨਵਾਦ, ਮੈਨੂੰ ਹੁਣ ਇਜਾਜ਼ਤ ਦਿਓ, ਸੋਮਵਾਰ ਮਿਲਾਂਗਾ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰ ਅਤੇ ਸਤਿ ਸ਼੍ਰੀ ਅਕਾਲ। ਨਾਨਕ ਨਾਮ ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।